चर्चा। सत श्री अकाल जी, प्रोग्राम चर्चा दे विच तुहाडा स्वागत। लोक सभा दीआं चोणां सिरते ने और 4 जून नूं रिजल्ट आउणे ने। उस तो पहला बहुत कुछ देखण नूं मिलेगा ते देखण नूं मिल रहा है। जिस तरह बरसात आउंदी है ना, जदों उस वेले कई वार नाल गड़ेबारी भी होंदी है, डड्डू भी आ जाते हैं, टपूसियां मारदे भी देखते आप, बहुत कुछ देखते आप। सियासत च जो कुछ देखना चाहिए वो दिख रहा है। जिहड़ी चीज की आस है सियासी पार्टियां तो विचारधारा की सिद्धांत की, उन्हें छोड़ दो, एक पासे रख दो, बाकी सब कुछ देखने को मिले। लगभग हर एक पार्टी च, खास तौर पर भारतीय जनता पार्टी, भारतीय जनता पार्टी दे विच जिस तरीके दूजिया पार्टियां चो बंदे आ रहे ने, कल्ली भारतीय जनता पार्टी नहीं ज्यादा आ रहे ने, मैं ये कह रहे हैं। और जिस तरह फिर टिकटां वंडियां जा रही ने, वो आप देखे ही है तुसीं, इहदे नाल ते शायद लोग इंस्पायर हो गए ने। आकर 6 टिकटां देतीआं जिन्हें ने क्रॉस वोटिंग की। उस तो पहला जिन्हों कांग्रेस के वेले कहा जाता सी जी ये ईडी पाती कोले दिया ने, बड़ा माफिया है नवीन जिंदल, एक दिन पहला भारतीय जनता पार्टी च आया, कुरुक्षेत्र तो टिकट देती, मुख्यमंत्री नैब सानी साहब कल स्वागत कर रहे हैं, उस बंदे का स्वागत कर रहे जिन्होंने किसी वेले करप्ट कहते। ये कोई गल हरियाणा च आप देखा सार सरिता दुग्गल को छड़ के अशोक तंवर आया, उन्होंने टिकट देती, महाराष्ट्र अशोक चौहान को देती, बहुत लंबी लिस्ट है। आप पंजाब की गल करिए, पंजाब च तुम देख लो आम आदमी पार्टी को बंदियां दी कमी सी, खास तौर पर दलित चेहरे इधर उधर लैके आते, पहला लैके आता बसना वाला सबका MLA गुरप्रीत जी भी, उहदी चर्चा चली सी हले कुछ दिन की। फिर राज कुमार चब्बेवाल साहब बड़ी हैरानी हुई, वो पहुंच गए उधर। तो चलो बाकी गल छो, जी कल हैरानी हुई जरा कह दे, आप कह दे होंगे ने मैं शहीद आजम बेअंत सिंह का पुत है, तो बेअंत सिंह के पोते रवनीत बिट्टू ने जिस तरीके शार मारी है, उन्हें तो सब हैरान करता। 3 बार का सांसद, कला ही नहीं बेअंत सिंह के सारे परिवार को कांग्रेस ने बड़ा कुछ दिता है, चाहे तेज प्रकाश हो गए, भूआ हो गए, गुरकमल सब दिता है, भरा कोटली हले भी है पार्टी च MLA है। तो ये चल की रहे, मैं जो थोड़े प्रोग्राम कर रहा एक दो बंद का जिक्र मैं हूं भी सुने है, भी वो छड़ के चले गए, शायद पहले से दसन क्योंकि वो उन्होंने गूगल कर लिया होगा, जे मैंने कन्फर्म होगा मैं दस देंदा भी आ बंदे भी गए ने, लेकिन जा रहे ने, हाले होर जाएंगे पंजाब ज्यादा जाएंगे क्योंकि लेट चोड़ा होने टाइम पे है। लेकिन कदे सिलसिला रुकू, कदे सिद्धांत की गल हो, तो हूँ आप जो पुछिए बिट्टू साहब को जो जोड़ा भी जाता छड़ के थोड़ी विचारधारा का की बनया, बड़ा अजीब है। जी बिट्टू साहब की विचारधारा छोड़ो कांग्रेस की, कहना मैं तो अपने हल्के का विकास करवाना, पार्टी ने टिकट नहीं अनाउंस की, भारतीय जनता पार्टी ने आप ही अनाउंस करता मैं लुधियाने तो टिकट लड़ू जो है चोन लड़ूगा। तो इस तरह के हालात के असी तो यह देखना एक चल की रहा है, चर्चा कर ली आप, चर्चा कर ली जो मेहमान जुड़े ने उन्हें चार पोलीटिकल पार्टी के नुमाइंदे ने जिन्होंने आह कुछ चल रहा है जिन्हों की असं गल कर रहे हैं। तो एक इन्हों टिप्पणी करने पंजाब के जोड़े सियासी माहर ने जगरूप सिंह सिखों साहब साढ़े नाल होंगे, तो चार पोलीटिकल पार्टी के कांग्रेस पार्टी की नुमाइंदगी जिन्होंने बिट्टू गया वो जसविंदर सिंह सिखा वाला साहब ने, जिहड़ी पार्टी च गए ने ते जा रहे ने लोग उहदी पार्टी के नुमाइंदे राजीव कतना साहब साढ़े नाल ने, एडवोकेट रजिंदर राजपुरा जी रविंद्र राजपुरा आम आदमी पार्टी वालों ने, ते सीनियर लीडर ने श्रोमणी अकाली दल दे सरदार कन्वैर सिंह पीर मोहम्मद वो साढ़े नाल शामिल ने। तुहाडा सब का बहुत बहुत स्वागत। सिखों साहब पोलीटिकल पार्टी सोच लैण दो, पहला शुरुआत तुसी कर दो, इन्हां दी गल्लां सुणदे किहड़े किहड़े गल करदे ने। सिखों साहब पहले साहब हुण तां कुछ ना कहण नूं दिल करदा है,
ਨਾ ਉਹ ਕਹਿ ਦਾ ਬਹੁਤ ਫਾਇਦਾ ਹੁੰਦਾ। ਅਸੀਂ ਇਸ ਇਨਸੈਂਸਿਟਿਵ ਪੋਜੀਸ਼ਨ ਤੇ ਪਹੁੰਚ ਗਏ, ਸ਼ਰਮ ਆਉਂਦੀ ਹੈ, ਸ਼ਰਮ ਜੋ ਕੁਝ ਦੇਸ਼ ਚ ਵਾਪਰ ਰਿਹਾ, ਔਰ ਡਰ ਇਹ ਲੱਗਦਾ ਕਿ ਜੇ ਏਦਾਂ ਹੀ ਵਾਪਰਦਾ ਰਿਹਾ ਤੇ ਹਾਲਾਤ ਕਿਤੇ ਬਹੁਤ ਹੱਥੋਂ ਨਿਕਲ ਨਾ ਜਾਣ। ਸਾਡੇ ਗੁਆਂਢੀ ਮੁਲਕਾਂ ਚ ਕੀ ਹੋ ਰਿਹਾ, ਔਰ ਇੱਥੋਂ ਤੱਕ ਪਹਿਲੀ ਵਾਰੀ ਹੋਇਆ ਕਿ ਇਹ ਤਾਕਤ ਦੇ ਨਾਲ ਤੁਸੀਂ ਧੱਕਾਸ਼ਾਹੀ ਕਰਦੇ ਹੋ। ਜੋ ਲੋਕਤੰਤਰ ਦੀ ਅਸੀਂ ਦੁਹਾਈ ਦਿੰਦੇ ਹਾਂ, ਸਭ ਤੋਂ ਵੱਡਾ ਲੋਕਤੰਤਰ ਆ, ਉਸ ਲੋਕਤੰਤਰ ਦੇ ਉੱਤੇ ਯੂਨਾਈਟਿਡ ਸਟੇਟਸ ਆਫ ਅਮਰੀਕਾ ਕਦੀ ਕਮੈਂਟ ਨਹੀਂ ਕਰਦਾ। ਫਰੈਂਡਲੀ ਦੇਸ਼ ਵਾ, ਹੋਡੀ ਮੋਡੀ ਵੀ ਹੁੰਦਾ ਸੀ ਸਾਰਾ ਕੁਝ, ਸਭ ਤੋਂ ਵੱਧ ਅਸੀਂ ਉਹਨਾਂ ਦੇ ਗੁਣਗਾਣ ਵੀ ਕਰਦੇ, ਉਹਨਾਂ ਨੇ ਕਮੈਂਟ ਕਰ ਦਿੱਤੇ, ਜਰਮਨ ਵਾਲਿਆਂ ਨੇ ਕਰ ਦਿੱਤੇ, ਬਾਕੀ ਥੋੜੇ ਚੁੱਪ ਕੀਤੇ ਹੈਗੇ ਆ। ਤਾਂ ਇਸ ਕਰਕੇ ਮੈਨੂੰ ਤਾਂ ਲੱਗਦਾ ਜਿਹੜੇ ਦੇਸ਼ ਦੀ ਰਾਜਨੀਤੀ ਤੇ ਜਿਹੜੀਆਂ ਪਾਰਟੀਆਂ ਦੇ ਲੀਡਰ, ਮੈਂ ਸੋਰੀ ਟੂ ਸੇ ਕਿਉਂਕਿ ਮੈਂ ਅਜੇ ਬਾਹਰ ਬੈਠਾ ਕਹਿ ਸਕਦਾ, ਤੇ ਜਿਹੜੇ ਇਹਦੇ ਅਹੁਦੇਦਾਰਾਂ ਦਾ ਕਿਰਦਾਰ ਵਾ, ਉਹ ਨਾਗਰਿਕਾਂ ਨੂੰ ਸ਼ਰਮਸ਼ਾਰ ਕਰ ਰਿਹਾ ਵਾ। ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਕਰਦਾ, ਪਰ ਅਸੀਂ ਇਸ ਦੇਸ਼ ਦੇ ਜਿਹੜੇ ਨਾਗਰਿਕ ਹੈਗੇ ਆ, ਜਿਨ੍ਹਾਂ ਦੀ ਆਸਥਾ ਸੰਵਿਧਾਨ ਦੇ ਉੱਤੇ ਆ, ਜਿਨ੍ਹਾਂ ਦੀ ਆਸਥਾ ਚੋਣਾਂ ਦੇ ਉੱਤੇ ਆ, ਜਿਹੜੇ ਸਾਡੇ ਨੁਮਾਇੰਦੇ ਆ, ਅਸੀਂ ਡਾਕਟਰ ਕੋਲ ਚਲੇ ਜਾਂਦੇ ਹਾਂ ਕਿ ਸਾਨੂੰ ਉਹ ਠੀਕ ਕਰ ਦਊਗਾ, ਅਸੀਂ ਹੋਰਨਾਂ ਥਾਵਾਂ ਤੇ ਜਾਂਦੇ ਹਾਂ, ਸਾਡਾ ਇੱਕ ਆਸਥਾ ਹੁੰਦੀ ਧਾਰਮਿਕ, ਅਸੀਂ ਉਸ ਜਗ੍ਹਾ ਤੇ ਜਾਂਦੇ ਹਾਂ ਕਿ ਸਾਡੀ ਜਿਹੜੀ ਕੋਈ ਮਨਸ਼ਾ ਪੂਰੀ ਹੋ ਜਾਊਗੀ। ਪਰ ਇਹ ਸਾਡੀ ਆਸਥਾ ਦੇ ਜਿਹੜੇ ਕੇਂਦਰ ਸੀਗੇ ਜਾਂ ਆਸਥਾ ਦੇ ਜਿਹੜੇ ਨਮੂਨੇ ਸੀ ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਦੇ ਹਾਂ, ਇਹਨਾਂ ਨੇ ਲੋਕਾਂ ਨੂੰ ਫੇਲ ਕਰ ਦਿੱਤਾ। ਕੁਝ ਐਕਸੈਪਸ਼ਨ ਹੈਗੀਆਂ, ਹਾਲਾਤ ਇੱਥੋਂ ਤੱਕ ਪਹੁੰਚ ਚੁੱਕੇ ਆ ਕਿ ਮੈਨੂੰ ਇਹ ਲੱਗਦਾ ਕਿ ਜੇ ਇੱਦਾਂ ਹੀ ਹੁੰਦਾ ਰਿਹਾ ਤੇ ਫਿਰ ਕਿਤੇ ਲੋਕ, ਕਿਉਂਕਿ ਕਿਉਂਕਿ ਸਟੂਡੈਂਟ ਆ ਰਾਜਨੀਤੀ ਦਾ, ਮੈਂ 92 ਤੋਂ ਲੈ ਕੇ 51-52 ਤੋਂ ਲੈ ਕੇ 2019 ਤੱਕ ਜਿਹੜੀਆਂ ਇਲੈਕਸ਼ਨ ਹੋਈਆਂ, 17 ਇਲੈਕਸ਼ਨ ਹੋਈਆਂ, ਮੈਂ ਸਾਰੀ ਉਹਦੇ ਅਨਾਲਿਸਿਸ ਕੀਤਾ। ਚੋਣਾਂ ਦੇ ਵੇਲੇ ਲੋਕਾਂ 'ਚ ਬਹੁਤ ਵੱਡੀ ਖੁਸ਼ੀ ਹੁੰਦੀ ਸੀ, ਚੋਣਾਂ ਇੱਕ ਤਿਉਹਾਰ ਹੁੰਦਾ ਸੀਗਾ, ਚੋਣਾਂ ਦੇ ਵਿੱਚ ਸਹਾਰਨਪੁਰ ਲੋਕ ਜਿਹੜੇ ਸੀ ਮਿਲਦੇ ਸੀਗੜੇ। ਪਹਿਲੀਆਂ 3 ਚੋਣਾਂ ਤਾਂ ਇੱਦਾਂ ਹੁੰਦੀ ਸੀ ਕਿ ਇੱਕੋ ਗੱਡੀ ਹੁੰਦੀ ਸੀ, ਕਦੀ ਪੰਜਾਬ 'ਚ ਅਕਾਲੀ ਲੈ ਜਾਂਦਾ ਸੀ, ਉਹੀ ਕਾਂਗਰਸੀ ਲੈ ਜਾਂਦਾ ਸੀਗਾ, ਉਹੀ ਦੂਸਰਾ ਲੈ ਜਾਂਦਾ ਸੀਗਾ। ਇਲੈਕਸ਼ਨ ਕਮਿਸ਼ਨ ਦੇ ਲੋਕ ਇੱਕ ਪਿੰਡ ਤੋਂ ਵੋਟਾਂ ਪਵਾ ਕੇ ਡੱਬਿਆਂ ਦੇ ਵਿੱਚ ਲਿਆ ਕੇ ਤੇ ਡੀਸੀ ਦਫ਼ਤਰ ਨੂੰ ਢੇਰੀ ਕਰ ਦਿੰਦੇ ਸੀ, ਅਗਲੇ ਪਿੰਡ ਦੇ ਵਿੱਚ ਫੇਰ ਚਲੇ ਜਾਂਦੇ ਸੀਗੇ। ਹਾਲਾਤ ਕਿਸ ਪਾਸੇ ਵੱਲ ਜਾਣ, ਇੱਕ ਪਾਸੇ ਸਾਡੇ ਆਰਥਿਕ ਹਾਲਾਤ ਜਿਹੜੇ ਬਹੁਤ ਸੀਰੀਅਸ ਉਸ ਪਾਸੇ ਪਹੁੰਚ ਰਹੇ ਆ, ਕੰਸੈਂਟ੍ਰੇਸ਼ਨ ਆਫ ਵੈਲਥ ਹੋ ਰਹੀ ਆ, ਡਿਸਪਲੇ ਆਫ ਵਲਗਰ ਜਿਹੜੀ ਹੈਗੀ ਵੈਲਥ, ਉਹਦਾ ਇੱਕ ਪਾਸੇ ਡਿਸਪਲੇ ਹੋ ਰਿਹਾ, ਦੂਸਰੇ ਪਾਸੇ ਬੱਚੇ ਮੀਂਹ ਵਾਲੇ ਪਾਣੀ ਦੇ ਵਿੱਚ ਤੰਬੂ ਥੱਲੇ ਜਿਹੜੇ ਸੁੱਤੇ ਪਏ ਆ ਤੇ ਲਾਗੋ ਦੀ ਪਾਣੀ ਵਗਣ ਡਿਆ। ਇਹ ਸਾਡੀ ਲੋਕਤੰਤਰ ਦਾ ਜਿਹੜਾ ਵਿਵਹਾਰ ਹੈ, ਇਹਦੇ ਜ਼ਿੰਮੇਵਾਰ ਕੌਣ ਆ? ਮੈਂ ਮੰਨਦਾ ਅਸੀਂ ਖੁਦ ਜ਼ਿੰਮੇਵਾਰ ਹੈਗੇ ਆ, ਪਰ ਇਹ ਵੱਡੀ ਜ਼ਿੰਮੇਵਾਰੀ ਅਸੀਂ ਇਹਨਾਂ ਦੇ ਸਿਰ ਤੇ ਦਿੱਤੀ, ਸਾਰਾ ਤਾਣਾ ਬਾਣਾ ਅਸੀਂ ਇਹਨਾਂ ਨੂੰ ਦੇ ਦਿੱਤਾ। ਅਸੀਂ ਆ 5 ਸਾਲ ਤੱਕ ਇਹਨਾਂ ਨੂੰ ਲੈਸਟੀਮੇਟ ਪਾਵਰ ਦਿੰਦੇ ਹਾਂ, ਪਰ ਅਲਟੀਮੇਟਲੀ ਨਿਕਲਿਆ ਕਿ ਵੱਡਾ ਕਾਰਨ ਇਹਦੇ ਵਿੱਚੋਂ ਜੇ ਆਪਾਂ ਦੇਖਿਆ ਜਾਵੇ ਕਿ ਇਸੇ ਕਰਕੇ ਪਾਰਟੀਆਂ ਦੀ ਸ਼ੈਲਫ ਲਾਈਫ ਹੁਣ ਘਟਦੀ ਸ਼ੁਰੂ ਹੋ ਗਈ ਆ। ਕਾਂਗਰਸ ਨੇ ਲੰਮਾ ਸਮਾਂ ਕਰ ਲਿਆ, ਬੀਜੇਪੀ ਦੇ 45 ਸਾਲ ਆ, ਸ਼ਾਇਦ ਬੀਜੇਪੀ ਦਾ ਪੀਕ ਹੀ ਹੋਵੇ। ਮੈਂ ਗੱਲ ਬਹੁਤ ਜ਼ਿੰਮੇਵਾਰੀ ਨਾਲ ਕਹਿੰਦਾ ਵਾਂ, ਇਹ ਪੀਕ ਹੈ ਜਿਸ ਦੇ ਵਿੱਚ ਸਾਰਾ ਕੁਝ ਹੋ ਰਿਹਾ। ਇਹ ਤੋਂ ਜ਼ਿਆਦਾ ਮੈਂ ਹੋਰ ਕਹਿਣਾ ਨਹੀਂ ਚਾਹੁੰਦਾ, ਤੁਸੀਂ ਜਾਂ ਮੇਰੇ ਪੈਨਲ ਸਾਥੀ ਜਿਹੜੇ ਆ ਉਹ ਬਹੁਤ ਸਿਆਣੇ ਆ, ਪ੍ਰਿੰਸੀਪਲ ਨਹੀਂ ਹੈ। ਪ੍ਰਿੰਸੀਪਲ ਜਦੋਂ ਤਾਕਤ ਹੋ ਜਾਵੇ ਤੇ ਫਿਰ ਜਿਹੜੀ ਰਾਜਨੀਤੀ ਹੈਗੀ ਆ, ਜਿਹੜੇ ਨਾਗਰਿਕ ਹੈਗੇ ਆ, ਜਿਹੜੇ ਅਸੂਲ ਹੈਗੇ ਆ, ਉਹ ਸਾਰੇ ਲਾਂਭੇ ਹੋ ਜਾਂਦੇ ਆ। ਔਰ ਉਸ ਤਾਕਤ ਵਾਸਤੇ ਮਨੀ ਪਾਵਰ, ਮਸਲ ਪਾਵਰ, ਮਾਫੀਆ ਪਾਵਰ, ਕਿਸੇ ਵੀ ਕਿਸਮ ਦੀ, ਕਿਸੇ ਵੀ, ਚਾਹੇ ਉਹ ਲੈਸਟੀਮੇਟ ਤਰੀਕਾ ਹੋਵੇ, ਜਿਸ ਹਰ ਹਾਲਤ ਚ ਸੇਖੋਂ ਸਾਹਿਬ ਜੋ ਤੁਸੀਂ ਕਹਿ ਰਹੇ ਹੋ ਕਿ ਜਦੋਂ ਸੱਤਾ ਹੀ ਜਾਂ ਕੁਰਸੀ ਤੁਹਾਡਾ ਸਿਧਾਂਤ ਬਣ ਜੇ, ਬਾਕੀ ਸਭ ਕੁਝ ਸਿਧਾਂਤਹੀਨ ਹੋ ਜੇ, ਜਦੋਂ ਸੱਤਾ ਜਿਹੜੀ ਲੈਣੀ ਹੈ, ਕੁਰਸੀ ਲੈਣੀ ਹੈ, ਹਰ ਹੀਲੇ ਲੈਣੀ ਹੈ, ਤੇ ਜਿਹੜੀ ਸੇਖੋਂ ਸਾਹਿਬ ਦੱਸ ਰਹੇ ਨੇ ਉਹਦੇ ਲਈ ਜਿੰਨਾ ਮਰਜ਼ੀ ਪੈਸਾ ਲੱਗ ਜੇ, ਉਹਦੇ ਲਈ ਪੈਸਾ ਚਾਹੀਦਾ, ਫਿਰ ਪੈਸਾ ਕਮਾਉਣ ਦੇ ਢੰਗ ਜਿਵੇਂ ਮਰਜ਼ੀ, ਚੋਰ ਧੰਦੇ ਦਾ ਜਿਹੜਾ ਆਪਾਂ ਦੇਖਿਆ, ਚੋਰ ਚੰਦਾ ਤੇ ਕਰ ਲਓ ਉਹਦਾ ਧੰਦਾ, ਜਿਹੜਾ ਨਹੀਂ ਦਿੰਦਾ ਉਹਦੇ ਪਾ ਲਓ ਈਡੀ ਦੇ ਗੱਲ ਫੰਦਾ, ਜੋ ਮਰਜ਼ੀ ਕਹੀ ਚੱਲੋ, ਲੇਕਿਨ ਬਹੁਤ ਕੁਛ ਗਲਤ ਚੱਲ ਰਿਹਾ ਹੈ। ਇਹ ਗੱਲ ਜੋ ਸੇਖੋਂ ਸਾਹਿਬ ਨੇ ਕਹੀ ਹੈ, ਉਹਨਾਂ ਦੀ ਆਪਾਂ ਟਿੱਪਣੀ ਨਾ ਜਦੋਂ ਪੋਲੀਟੀਕਲ ਸਾਡੇ ਪੈਨਲਿਸਟ ਹੋਣਗੇ, ਉਦੋਂ ਬਾਅਦ ਉਹਦਾ ਅਨਾਲਿਸਿਸ ਵੀ ਉਹ ਕਰਨਗੇ। ਫਿਲਹਾਲ ਆਪਾਂ ਪੋਲੀਟੀਕਲ ਜਿਹੜੇ ਸਾਡੇ ਨੁਮਾਇੰਦੇ ਨੇ ਉਹਨਾਂ ਦੀ ਗੱਲ ਸੁਣੀਏ, ਖਾਸ ਤੌਰ ਤੇ ਜਸਵਿੰਦਰ ਸਿੰਘ ਸੀਖਾਂਵਾਲਾ ਸਾਹਿਬ, ਜਿਨ੍ਹਾਂ ਤੇ ਕਾਫੀ ਕਾਫੀ ਇਹਨਾਂ ਦਿਨਾਂ ਦੇ ਵਿੱਚ ਕਿੰਨੀ ਕੁ ਵਾਰ ਰਾਜਾ ਬੜੇ ਕਹਿਣਗੇ ਕਿ ਜੀ ਲੋਕ ਮਾਫ਼ ਨੀ ਕਰਨਗੇ, ਚੱਬੇਵਾਲ ਨੂੰ ਨੀ ਕਰਨਗੇ, ਰਵਨੀਤ ਬਿੱਟੂ ਨੂੰ ਨੀ ਕਰਨਗੇ, ਗੁਰਪ੍ਰੀਤ ਜੀਪੀ ਨੂੰ ਨੀ ਕਰਨਗੇ, ਹੋਰ ਕਈ ਆ ਜਾਣਗੇ ਉਹਨਾਂ ਨੂੰ ਨੀ ਕਰਨਗੇ। ਤੁਹਾਡੇ ਕੋਲ ਲੱਗਦਾ ਤਾਂ ਇਹ ਹੈ ਵੀ
ਕਾਰਸੋਰ ਬੰਦੇ ਕਿੱਥੋਂ ਹੋਣਗੇ ਸਿੱਖਾਂ ਵਾਲਾ ਸਾਹਿਬ? ਦੇਖੋ ਜੀ ਵਾਲੀ ਸਾਹਿਬ, ਜਿਸ ਤਰ੍ਹਾਂ ਪਹਿਲਾਂ ਸੇਖੋਂ ਸਾਹਿਬ ਨੇ ਕਿਹਾ ਕਿ ਸਾਡੇ ਦੇਸ਼ ਦੇ ਲੋਕਤੰਤਰ ਹੈ ਜਿਹੜਾ, ਉਹਦੇ ਵਿੱਚੋਂ ਅਸੂਲ ਤੇ ਸਿਧਾਂਤ ਦੀ ਜਿਹੜੀ ਸਿਆਸਤ ਹੈ ਉਹ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ। ਜਿਸ ਤਰ੍ਹਾਂ ਕਿ ਲਗਾਤਾਰ ਦਲ ਬਦਲੀਆਂ ਔਰ ਪੈਸੇ ਦੇ ਜ਼ੋਰ ਤੇ ਇਲੈਕਸ਼ਨ ਜਿੱਤਣ ਦੀ ਗੱਲ ਤੇ ਹਰ ਹਾਲਤ ਦੇ ਵਿੱਚ ਸੱਤਾ ਦੇ ਵਿੱਚ ਆਉਣ ਦੀ ਗੱਲ ਹੋ ਰਹੀ ਹੈ, ਇਹ ਇੱਕ ਤਰ੍ਹਾਂ ਨਾਲ ਲੋਕਤੰਤਰ ਦੇ ਨਾਲ ਜਿਹੜਾ ਖਿਲਵਾੜ ਵੀ ਹੈ ਤੇ ਲੋਕਤੰਤਰ ਦੇ ਖਾਤਮੇ ਵਾਲੇ ਪਾਸੇ ਵੀ ਗੱਲ ਜਾ ਰਹੀ ਹੈ। ਹੁਣ ਜਿਹੜੀ ਆਪਾਂ ਇਲੈਕਟੋਰਲ ਬੌਂਡ ਦੀ ਗੱਲ ਕਰਦੇ ਹਾਂ, ਇਲੈਕਟੋਰਲ ਬੌਂਡ ਦੇ ਵਿੱਚ ਇਹ ਗੱਲ ਆਈ ਹੈ, ਜਿਹੜੀ ਇੱਕ ਨੰਬਰ ਦੇ ਵਿੱਚ ਪੈਸੇ ਆਏ ਆ ਭਾਰਤੀ ਜਨਤਾ ਪਾਰਟੀ ਕੋਲੇ, ਉਹ ਇੱਕ ਸਾਲ ਦਾ ਜੇ ਇੱਕ ਮੈਂਬਰ ਪਾਰਲੀਮੈਂਟ ਦੇ ਹਲਕੇ ਦੇ ਪਿੱਛੇ ਲਾਈਏ ਤਾਂ 30 ਕਰੋੜ ਰੁਪਇਆ ਉਹਦਾ ਅੰਕੜਾ ਆਇਆ ਸਾਹਮਣੇ। ਇਹਦਾ ਮਤਲਬ 5 ਸਾਲਾਂ ਦੇ ਵਿੱਚ 150 ਕਰੋੜ ਰੁਪਇਆ ਇੱਕ ਪਾਰਲੀਮੈਂਟ ਹਲਕੇ ਦਾ, ਤੇ ਜਿਹੜਾ 2 ਨੰਬਰ 'ਚ ਆਇਆ ਉਹਦਾ ਗਿਣਤੀ ਕੋਈ ਨਹੀਂ। ਜਿਹੜੀ ਇਹਨਾਂ ਨੇ ਸਾਡੇ ਦੇਸ਼ ਦੀਆਂ ਸੰਪਤੀਆਂ ਵੇਚ ਕੇ ਆਪਣੇ ਜਿਹੜੇ ਅਮੀਰ ਦੋਸਤ ਹੈ ਅਬਾਣੀ ਤੇ ਅਡਾਣੀ ਉਹਨਾਂ ਦੇ ਜੇਬਾਂ ਦੇ ਵਿੱਚ ਪਾਇਆ, ਉਹਦੀ ਤਾਂ ਗਿਣਤੀ ਕੋਈ ਨਹੀਂ। ਤੇ ਜਦੋਂ ਇੰਨਾ ਪੈਸਾ ਆ ਗਿਆ ਤੇ ਉੱਥੇ ਫਿਰ ਲੋਕਤੰਤਰ ਦੇ ਲੋਕਾਂ ਦੇ ਲੋਕ ਮਤ ਦੇ ਮਾਇਨੇ ਕੀ ਰਹਿ ਜਾਂਦੇ ਆ, ਤੇ ਨਾ ਹੀ ਇੱਕ ਤਰ੍ਹਾਂ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਹੈ। ਭਾਰਤੀ ਜਨਤਾ ਪਾਰਟੀ ਵੀ ਕਿਸੇ ਟਾਈਮ ਇਹਦੇ 'ਚ ਬਹੁਤ ਅਸੂਲਾਂ ਵਾਲੇ ਬੰਦੇ ਹੁੰਦੇ ਸੀ, ਜਿਹਦੇ 'ਚ ਅਸੀਂ ਅਟਲ ਬਿਹਾਰੀ ਵਾਜਪਾਈ ਜੀ ਉਹਨਾਂ ਦਾ ਨਾਮ ਲੈ ਸਕਦੇ ਹਾਂ, ਬੜੇ ਪਾਰਲੀਮੈਂਟ ਦੇ ਵਿੱਚ ਬੜੇ ਤਕੜੇ ਪਾਰਲੀਮੈਂਟੇਰੀਅਨ ਸੀ, ਉੱਥੇ ਖੜ ਕੇ ਸੱਚੀ ਗੱਲ ਕਹਿਣ ਦੀ ਜ਼ਰੂਰਤ ਰੱਖਦੇ ਸੀ। ਪਰ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਬੋਲਣ ਵਾਲਾ ਕੋਈ ਬੰਦਾ ਹੀ ਨਹੀਂ ਰਿਹਾ, ਸਿਰਫ 2 ਬੰਦੇ ਪਾਰਟੀ ਚਲਾ ਰਹੇ ਆ। ਭਾਰਤੀ ਜਨਤਾ ਪਾਰਟੀ ਦਾ ਇਕੱਲਾ ਮਖੌਟਾ ਹੈ, 2 ਬੰਦਿਆਂ ਦਾ ਇੱਕ ਸਮਝ ਲਓ ਨਾਟਕ ਮੰਡਲੀ ਚੱਲ ਰਹੀ ਹੈ, ਜਿਹਦੇ ਵਿੱਚ ਇਕੱਲਾ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਉਹ ਡਾਇਰੈਕਟਰ ਹੈ ਤੇ ਬਾਕੀ ਜਿਹਨੂੰ ਜਿਵੇਂ ਨਚਾਉਂਦੇ ਆ ਉਸੇ ਤਰ੍ਹਾਂ ਉਹ ਨੱਚ ਰਹੇ ਆ। ਸੋ ਇਹ ਸਾਰੀ ਜਿਹੜੀ ਸਭ ਤੋਂ ਵੱਡੀ ਜਿਹੜੀ ਲੋਕਾਂ ਦੇ ਨਾਲ ਲੋਕ ਸਾਡੇ ਨੇਤਾਵਾਂ ਨੂੰ ਜੋੜ ਕੇ ਰੱਖਣ ਵਾਲੀ ਕੜੀ ਸੀ, ਸਾਡਾ ਜਿਹੜਾ ਚੌਥਾ ਥੰਮ ਲੋਕਤੰਤਰ ਦਾ ਮੀਡੀਆ, ਉਹਦੇ ਤੇ ਅੱਜ ਉਹਦੇ ਕੀ ਹਾਲਾਤ ਹੈ। ਅੱਜ NDTV ਦੇ ਮਾਲਕ ਗੌਤਮ ਅਡਾਣੀ, ਜ਼ੀ ਦੇ ਸੁਭਾਸ਼ ਚੰਦਰਾ ਜਿਹੜੇ ਰਾਜ ਸਭਾ ਮੈਂਬਰ ਹੈ ਇਹਨਾਂ ਦੇ, ਇਸੇ ਤਰ੍ਹਾਂ ਜਿਹੜੇ ਨਿਊਜ਼ 18 ਦੇ ਉਹ ਅੰਬਾਣੀ ਸਾਹਿਬ ਹੈ, ਕਿੱਥੇ ਜਾਊਗੀ ਗੱਲ? ਅੱਜ ਜਿਹੜੀ ਸਾਡੀ ਸਹੀ ਲੋਕਤੰਤਰ ਦਾ ਸ਼ੀਸ਼ਾ ਦਿਖਾਉਣਾ ਸੀ ਲੋਕਾਂ ਨੂੰ, ਉਹ ਜਿਹੜੀ ਸਾਡੀ ਕੜੀ ਵੀ ਅੱਜ ਅਸੀਂ ਇਤਿਹਾਸ ਦੇ ਵਿੱਚ ਸ਼ਾਇਦ ਇਹ ਗੱਲ ਲਿਖੀ ਜਾਵੇ ਕਿ ਜਦੋਂ ਲੋਕਤੰਤਰ ਖਤਮ ਹੋ ਰਿਹਾ ਸੀ ਉਦੋਂ ਲੋਕਤੰਤਰ ਦਾ ਚੌਥਾ ਥੰਮ ਸਭ ਤੋਂ ਪਹਿਲਾਂ ਡਿੱਗਿਆ ਸੀ, ਇਹ ਸ਼ਾਇਦ ਗੱਲ ਇਤਿਹਾਸ ਦੇ ਵਿੱਚ ਲਿਖੀ ਜਾਵੇ। ਔਰ ਜਿਹੜੀ ਅੱਜ ਕਿਰਦਾਰ ਦੀ ਗੱਲ ਕਰੀਏ ਅਸੀਂ ਸਿਆਸਤਦਾਨਾਂ ਦੇ ਕਿਰਦਾਰ ਦੀ, ਉਹ ਬਿਲਕੁਲ ਹੀ ਖਤਮ ਹੋਣ ਵਾਲੀ ਗੱਲ ਹੈ, ਕੋਈ ਅਸੂਲ ਸਿਧਾਂਤ ਦੀ ਗੱਲ ਰਹੀ ਨਹੀਂ। ਜੇਕਰ ਅਸੀਂ ਰਮਨੀਤ ਬਿੱਟੂ ਦੀ ਗੱਲ ਕਰ ਰਹੇ ਸੀ, ਜਿਹੜੇ ਪਰਿਵਾਰ ਤੇ ਫਖਰ ਹੋਵੇ ਪਾਰਟੀ ਨੂੰ, ਮੈਂ ਕੱਲ ਆਪਣੇ ਇਸੇ ਚੈਨਲ ਤੇ ਬੈਠਾ ਉਦਾਹਰਣ ਦੇ ਰਿਹਾ ਸੀ ਕਿ ਸਾਡੀ ਪਾਰਟੀ ਦੀ ਕੁਰਬਾਨੀ ਤੇ ਸਵਰਗਵਾਸੀ ਬੇਅੰਤ ਸਿੰਘ ਦੀ ਕੁਰਬਾਨੀ, ਉਦੋਂ ਜਦੋਂ ਮੈਂ ਡਿਬੇਟ ਖਤਮ ਹੋਣ ਤੋਂ ਬਾਅਦ ਦੇਖਿਆ ਤਾਂ ਰਮਨੀਤ ਬਿੱਟੂ ਜੀ ਜੁਆਇਨ ਕਰ ਗਏ ਸੀ ਪਾਰਟੀ। ਕਿੱਧਰ ਨੂੰ ਜਾਊ ਬੰਦਾ? ਕੋਈ ਵਿਸ਼ਵਾਸ ਕਿੱਥੇ ਰਿਹਾ? ਸਾਡੇ ਲੋਕਾਂ ਨੇ ਆਪਣਾ ਲੋਕ ਮਤ ਦਾ ਜਿਹੜਾ ਵਿਸ਼ਵਾਸ ਸੀ ਉਹ ਸਾਡੇ ਨੇਤਾਵਾਂ ਦੇ ਹੱਥ ਫੜਾਇਆ ਸੀ, ਉਹ ਵਿਸ਼ਵਾਸ ਕਿੱਥੇ ਰਿਹਾ? ਵਿਸ਼ਵਾਸ ਖਤਮ ਹੋ ਗਿਆ ਬਿਲਕੁਲ ਹੀ। ਸੋ ਇਹ ਦੇਸ਼ ਦੇ ਲਈ ਬੜਾ ਖਤਰਨਾਕ ਰੁਝਾਨ ਹੈ ਆਉਣ ਵਾਲੇ ਸਮੇਂ ਦੇ ਵਿੱਚ। ਸਿੱਖਾਂ ਵਾਲਾ ਸਾਹਿਬ, ਤੁਸੀਂ ਜਿਸ ਤਰ੍ਹਾਂ ਅਸੀਂ ਬੋਲ ਰਹੇ ਹਾਂ ਉਵੇਂ ਤੁਸੀਂ ਬੋਲ ਰਹੇ ਹੋ, ਮਤਲਬ ਜੇ ਇਹਦਾ ਮਤਲਬ ਪੋਲੀਟੀਕਲ ਬੰਦੇ ਤੁਸੀਂ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਹੋ ਤੇ ਫਿਰ ਇਹ ਸਾਰਾ ਕੁਝ ਚੱਲ ਰਿਹਾ ਜੇ ਸਭ ਨੂੰ ਪਤਾ ਹੈ। ਲੇਕਿਨ ਜਿਹੜੀ ਗੱਲ ਪਿਆਰੇ ਦਰਸ਼ਕੋ ਸੇਖੋਂ ਸਾਹਿਬ ਨੇ ਕਹੀ ਹੈ ਉਹ ਧਿਆਨ ਦੇਣ ਵਾਲੀ ਹੈ। ਦੇਖੋ ਦੁਨੀਆਂ ਦੇ ਵਿੱਚ 3,289 ਅਰਬਪਤੀ ਨੇ, ਜਿਹੜੀ ਪੈਸਾ ਕਿਵੇਂ ਡਿਵੀਜ਼ਨ ਕਿਵੇਂ ਹੈ। ਗਰੀਬ ਜਦੋਂ ਕੋਈ ਅਮੀਰ ਹੁੰਦਾ ਹੈ ਨਾ, ਇਹ ਸਮਝੋ ਕਿ ਉਹ ਗਰੀਬ ਦਾ ਪੈਸਾ ਲੈ ਕੇ ਅਮੀਰ ਹੁੰਦਾ ਤੇ ਬੰਦਾ ਦੂਜਾ ਗਰੀਬ ਹੋ ਰਿਹਾ ਹੈ। ਪਿਛਲੇ ਸਾਲ 167 ਅਰਬਪਤੀ ਨਵੇਂ ਸ਼ਾਮਿਲ ਹੋਏ ਨੇ ਇਸ ਸੂਚੀ ਦੇ ਵਿੱਚ, ਉਹਨਾਂ ਚ ਭਾਰਤ ਇਕੱਲੇ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ 94 ਅਰਬਪਤੀ ਨੇ ਉਸ ਜਿਹੜੇ ਨਵੇਂ ਹੋਏ ਨੇ। ਤੁਸੀਂ ਇਹ ਦੇਖ ਲਓ, ਵੈਸੇ ਜਿਹੜਾ ਤੀਜਾ ਨੰਬਰ ਹੈ ਸਾਡੇ ਅਰਬਪਤੀਆਂ ਦੇ ਵਿੱਚ ਟੋਟਲ 272 ਨੇ, ਸਭ ਤੋਂ ਜ਼ਿਆਦਾ ਚੀਨ ਦੇ ਵਿੱਚ 814 ਨੇ ਔਰ ਉਸ ਤੋਂ ਬਾਅਦ US ਦੇ ਵਿੱਚ 800 ਨੇ, ਸਾਡੇ 271 ਨੇ। ਏਸ਼ੀਆ ਤੋਂ ਸਭ ਤੋਂ ਜ਼ਿਆਦਾ ਅਰਬਪਤੀ ਜਿਹੜੇ ਮੁੰਬਈ ਚ ਰਹਿੰਦੇ ਨੇ, ਮੁੰਬਈ ਜਿਹਨੂੰ ਕਹਿੰਦੇ ਨੇ ਅੱਜ ਕੱਲ੍ਹ। ਇਸ ਹਾਲਾਤ ਦੇ ਵਿੱਚ ਅਸੀਂ ਕਿਵੇਂ ਕਹੀਏ ਕਿ ਵਿਸ਼ਵ ਦੀ ਅਰਥ ਵਿਵਸਥਾ ਬਣ ਰਿਹਾ ਹੈ ਦੇਸ਼, ਅਸੀਂ ਕਿਵੇਂ ਕਹੀਏ ਕਿ ਅਸੀਂ ਮਾਣ ਕਰੀਏ ਆਪਦੇ ਦੇਸ਼ ਤੇ, ਭਾਰਤ ਦੇਸ਼ ਮਹਾਨ। ਇਹ ਭਾਰਤ ਦੇਸ਼ ਮਹਾਨ ਹੈ ਜਿਹਦੇ ਚ 80 ਕਰੋੜ ਦਾ ਆਪ ਹੀ ਮੰਨੀ ਜਾਂਦੇ ਹਾਂ ਅਸੀਂ ਕਿ ਉਹਨਾਂ ਨੂੰ ਅਸੀਂ ਇਹ ਦੇ ਰਹੇ ਹਾਂ 5 ਰੁਪਏ।
6 करोड़ रुपया एक ते जिहड़ा सब तो महंगी चोन जिहड़ी है हो रही है 543 चुने ने 6 करोड़ एवरेज एक ते खर्च होना है। चोन कमिशन कहता जिहड़ी सिर्फ 95 लाख खर्च सकदे हो बाकी पार्टियां ने जिहड़ा खर्चना है ये कित्थों आना है। यही है असल दे विच चंदे दा धंधा जी ते तुहानू घट्टो घट्ट पता तां होवे कि चल की रहा है उहदी कोशिश साडी जा रही है। यही देख रहे हैं आ जिहड़ियां टपुसियां बज रही ने एक पार्टी चो दूजी पार्टी ये चल की रहा है। जिहड़ियां डायरियां तुहानू बेनती कीती सी तुसी ला लो वह डायरियां जरूर लाओ ते नों लिखो किहड़ा बंदा की कह के टपुसी मार के गया है। तो अजकल तो यह भी नहीं पता लगता एक दिन च कई बार टपुसी बच जाती है तो यह सारा कुछ कदे रुकूगा भी बहुत कुछ हाले होर जिहड़ा है डिस्कस करने वाला करते हैं आप लेकिन एक ब्रेक तो बाद हुण लैणे एक ब्रेक ब्रेक तो बाद थोड़ा फिर स्वागत। एडवोकेट रविंदर राजपुरा जी हूं तो थोड़ी पार्टी चो भी इधर उधर किरण लग गए पहले इधर आंदे सी हूं जान भी लग गए किवें देखदे हो सारी गलबात बाली साहब? चलो हरेक आदमी का अपना सिद्धांतिक अधिकार है निजी अधिकार है जा सकता पर जिहड़े राजनीतिक लोग होंगे वह लोगों के बद्धे होंगे पार्टियां के बद्धे होंगे तो नैतिक मूल्यों के बद्धे होंगे जे कोई इदा करता नैतिक तौर पर बड़ी माड़ी गल पर पूरे मुल्क की जो असी गल करिए जो मैं इनू जिस तरीके देखता डेमोक्रेसी साढ़े मुल्क दे विच सिर्फ नाम की रह गई है एक एक जुमला रह गया कि जमहूरीयत है हिंदुस्तान के अंदर डेमोक्रेसी है क्योंकि असी पिछले 2 महीनों के जो ईवेंट्स देखिए सीरीज ऑफ ईवेंट्स देखिए सुप्रीम कोर्ट में यह मुल्क चलाना पै रहा है किदा चंडीगढ़ की जिहड़ी इलैक्शन है वह राज कर दी धिर जिहड़ी साडी भारतीय जनता पार्टी गवर्नमेंट ऑफ इंडिया वह किदा एक एक पासड़ होके बहुत ही घिनौने तरीके 8 जिहड़ियां हैगियां है वह वोटां उन्होंने इनवैलिड करार कर दिया जाता है सुप्रीम कोर्ट कहता भी भाई तुसी डेमोक्रेसी की हत्या कर रहे हो। इलैक्शन कमीशन मूह च लाचियां पा के अज का नहीं देख रहा 2019 दियां 7 कंप्लेंट सीगियां इलैक्शन कमीशन का दी साइट के उपर तुसी जाके देखो बहुत स्पैसीफिकली लिखा हुआ कि कोई भी सरकार जिहड़ी सेना है जिहड़ी जिहड़ी भारत की मिलटरी है उदे किते हुए कमां नूं अपनी अचीवमेंट नहीं गिणा सकती। 2019 दे विच 2 कंप्लेंट्स नरेंद्र मोदी दे उपर ते 1 अमित शाह दे उपर फाइल कीती गई सीगी कि भाई तुसी कह रहे हो कि पुलवामा के शहीदों के लिए आप अपना पहला वोट दो पहले फर्स्ट टाइम वोटर्स नूं कह रहे हो उदे ते इलैक्शन कमीशन ने कोई कंप्लेंट दे उपर जिहड़े जिहड़े इलैक्शन कमिश्नर ने डिसेंडिंग नोट लिखाया सीगा उहदा तुसी नास मार के रखते उहदे ते सीबीआई दी रेड्स करवा लईआं उतो बाद इलैक्टोरल बोंड का जिहड़ा एडा वड्डा घपला सामने आया तुसी अपने ओपनिंग रिमार्क्स दे विच ही गल कीती है कि किस तरीके दे नाल 65,000 करोड़ रुपया 6,500 करोड़ रुपया जिहड़ा हैगा 13,000 करोड़ दे विचों 6,500 करोड़ रुपया बीजेपी नूं गया। इलैक्शन कमीशन की साइट के उपर डाटा पिया कि इन्होंने 2019 के इलैक्शन दे विच किन्ने पैसे खर्च किए ने ते 95 लाख तो 1 MP तो बहुत ज्यादा वध है उहदी कंप्लेंट जिहड़ी हैगी है डेमोक्रेटिक रिफॉर्म्स एक ऑर्गेनाइजेशन बनी हुई है सोशल ऑर्गेनाइजेशन है उन्हें इलैक्शन कमीशन नूं कीती है उहदे उपर कोई जिहड़ा हैगा उह नहीं कीता गया तो इलैक्शन कमीशन की भूमिका के उपर बहुत वड्डा जिहड़ा हैगा उह सवालिया निशान खड़ा किया जा रहा है। मैं तो अपनी बहुत सारिया देखो असं एक पार्टी के नुमाइंदे हैं सानू भी किसी मर्यादा च रह के गल करनी पैंदी है पर मैं गल बड़े खुले दिल नाल कहना चाहना कि इलैक्शन कमीशन इहदे उपर क्यों नहीं सख्त होंदा इलैक्शन कमीशन क्यों नहीं इसके उपर सख्ती नाल लैंदा कि जिहड़े बंदे इहना उहदे विच पार्टीज नूं चेंज करदे आ तो भावें आम आदमी पार्टी का बीजेपी च जांदा होवे भावें कांग्रेस का आम आदमी पार्टी के आंदा होवे दयानतदारी की गल यह है कि इलैक्शन कमीशन नूं सख्त होना पड़ेगा पर साडे मुल्क की त्रासदी यह है अज की डेट के अंदर इलैक्शन कमीशन आप बहुत वड्डे सवालों के घेरे दे विच है जिस तरीके दे नाल इलैक्शन कमीशन रविंदर जी मैं बिल्कुल नहीं थोनू टोकिया हालांकि साडा मुद्दा इलैक्शन कमीशन नहीं पर क्योंकि तुसी ठीक कह रहे हो
बहुत कुछ जो इलेक्शन कमीशन करना चाहिए। कल अमित शाह ने अयोध्या राम लला के मंदिर की गल की कि होली बना रहे ने 500 साल बाद। नवीन जिंदर जो कांग्रेस छड़ के आंदा भारतीय जनता पार्टी चुनू पुछया क्यों ने, क्योंकि कहना मोदी साहब ने राम मंदिर बनाया हूं कि धर्म के नाम से वोट मंगना होंगे, वो तो उसे इलेक्शन कमीशन क्यों चुप है, ये तो सब नूं पता है भी चल की रहा है। इस तरह की कोई गल नहीं, पर असीं चाहते सी कि अज मुद्दे ते गल करिए। जिहड़े साडे दर्शक ने बहुत बार टाइटल वेख के वह बैठे होंगे, चलो देखिए पोलीटिकल पार्टी की कह दिया ने, पर बहुत बार की होंगे कि जिहड़े पैनलिस्ट होंगे ने उन्हां दी अपनी मजबूरी होंगी है, फिर उन्होंने कुछ भी कहते हैं इधर उधर की बात ना कर, ये बता काफला कैसे लुटा, काफला लुटन की गल नहीं करते। करनैल सिंह पीर मोहम्मद साहब, हाँ जी जी, की है टिप्पणियां? तो देखो तुसी भी सारा एनालिसिस करते रहते हो, रोज खबरां की जानकारी जिहड़ी तुहाडे कोल पल पल दी आउंदी है, फिर उहदा तुसी चीर फाड़ करते हो, फिर तुम दर्शकों को समझाते हो कि इस खबर का इनके पिछे एजेंडा की है पोलीटिकल पार्टी का, जा जिहड़ा कोई लीडर यहोजी कार्रवाई करता उनकी पिछे मनोभावना की है। देखो एक दौर चल रहा सी, इसे दौर के दरम्यान ही एक आम आदमी पार्टी सामने आई सी कि जिहड़ी कहिंदी सी कि मैं एक वक्खरे किस्म की राजनीति करांगी, ते उन्होंने जिहड़ी राजनीति शुरू की उस राजनीति का ही यह सिट्टा है कि अज जिस तरीके घंटे घंटे बाद पार्टियां बदलिया जा रही। तुसी ये देखो जिहड़े इस सिद्धांत दीआं गल्लां करन वाले लोग सन, जिहड़े कहिंदे सी अखी वक्खरी किस्म की राजनीति देंगे कि अकाली दल भी माड़ा है, कांग्रेस भी माड़ी है, बीजेपी भी माड़ी है, कम्यूनिस्ट भी माड़े है, तो असी एक वक्खरी किस्म की राजनीति लैके आवांगे। उन्होंने जलंधर दे विच कांग्रेस का जिहड़ा MLA सी, साबका MLA सी, उसनों अपनी पार्टी दे विच शामिल किया, ते लोकां दीआं भावनावां दे उल्ट जाके उहनूं टिकट दित्ती, ते फिर अज जो कुछ कार्रवाई उहनां दे नाल होई है इसे तरीके दे नाल। उन्होंने पिछले दिनों दे विच जिस तरीके दे नाल अलग अलग पार्टियां दे विचों बंदे अपनी पार्टी विच शामिल किए, तो तुसीं देखो मैं तो जो इहदा पैमाना देख रहा कि BJP हुण लभ लभ के कि जिहड़े खौरू पाउण वाले, जिहड़े बहुबली जिन्हां नूं कहिंदे हो कि जिन्हां दे उत्ते वध तों वध केस दर्ज ने, उन्हां दी चोण करके उन्होंने अपनी पार्टी में शामिल कर रही है। जिहड़ा रिंकू है जां जिहड़ा उन्हां दे नाल है दूसरा MLA, इन्हां दोनों का पिछोकड़ देखो इन्हां दे उपर किन्ने किन्ने केस दर्ज ने, किवें आपस विच लड़दे सी, किस तरीके दे नाल एक दहशत का माहौल चोणां दे विच बनाउंदे ने। सो BJP ने भी यह महसूस कर लिया कि साडा भी इन्हां लोकां तों बगैर गुजारा नहीं हैगा, ते उन्होंने फिर ये चुन के बंदे जिहड़े वो अपनी पार्टी में शामिल करने शुरू कर दिते आ। पर जिहड़ी सरदार जगरूप सिंह जी गल कर रहे सी, मैं उहदे नाल बिल्कुल सहमत हाँ कि जदों भी तुसीं डिबेट की गल की, जो डिबेट ते आउणा सी ते पहलां कि उत्थे कहांगे की किस तरह का माहौल बनिया होया राजनीति दे विच, कि देखो जदों कोई एक नवीं धिर सामने आउंदी है ते उस वक्त यह हुंदा है कि लैवी बाकी जिहड़ियां रवायती पार्टियां ने उन्हां तों हट के कोई एक वक्री मिसाल पैदा कर देंगे, पर इन्होंने तो आने वाले समय के जे कोई बंदा कोई पंजाब दे विच जां देश दे विच बदलाव की गल करन दी गल करेगा तो वह कहणगे कि इन्हां पार्टियां दे विचों चोण कर ली जाए। सो मैनूं एक गल की जरूर तसली है श्रोमणी अकाली दल दे विच साडे लीडर लड़दे भी ने झगड़दे भी ने, लेकिन वह किसी दूसरी पार्टी दे विच नहीं जाते, जिहड़े गए ने जां जिन्हां नूं लिआंदा गया उहदा खमियाजा सानूं भी समय समय भुगतना पिया है। जे कोई असीं कांग्रेस दे विचों लैके आए हाँ जां किसी दूजी पार्टी दे विचों लैके आए हाँ तां उहदा जिहड़ा खमियाजा है वह किसे ना किसे रूप विच पार्टी नूं भुगतना पिया है। सो हुण तां एक अच्छे तरीके दे नाल जिहड़ा एक मैसेज जिहड़ा वोटरां नूं, क्योंकि वोटर इत्थे बेवस जिहड़े आ उह उहनां नूं बेवस कीता जा रिहा कि असी जो मर्जी फैसला लईए, जिहड़ा भी असी फैसला लवांगे तुहानूं उह फैसला प्रवान करना पवेगा, चाहे वह अज कांग्रसी है कल नूं अहीं उह BJP शामिल कर लईए, परसों नूं आम आदमी पार्टी शामिल कर लईए, जां अगले दिन उहनूं श्रोमणी अकाली दल विच शामिल कर लईए, ते तुहानूं उह सारा कुछ मनना पएगा। सो इहनूं किते ना किते तां ठल पाउणी ही पवेगी, किस रूप विच पवेगी। बाकी गल इह आ कि जिहड़े डिजर्व करदे आ लोक अलग अलग पार्टियां च बैठे आ,
ਉਹਨਾਂ ਦੀ ਪਹਿਚਾਣ ਕਰਨੀ ਵੀ ਬੜੀ ਜ਼ਰੂਰੀ ਹੈ। ਹਾਈ ਕਮਾਂਡ ਜਿਹੜੀ ਜਿਹੜੀ ਪਾਰਟੀ ਦੀ ਹੈਗੀ ਹੈ ਉਸ ਦੀ ਜਗ੍ਹਾ ਮੌਕਾ ਪ੍ਰਸਤ ਲੋਕਾਂ ਨੂੰ ਜਦੋਂ ਇਸ ਤਰ੍ਹਾਂ ਦਾ ਸਮਾਂ ਦਿੱਤਾ ਜਾਂਦਾ ਤਾਂ ਉੱਥੇ ਫਿਰ ਪਾਰਟੀਆਂ ਦੇ ਅੰਦਰ ਵੀ ਫਿਰ ਇਹ ਇੱਕ ਦੌੜ ਲੱਗ ਜਾਂਦੀ ਹੈ ਕਿ ਠੀਕ ਹੈ ਜਿਹੜਾ ਇਹ ਮਾਹੌਲ ਬਣ ਰਿਹਾ ਹੈ ਇਹਦਾ ਫਾਇਦਾ ਸ਼ਾਇਦ ਅਸੀਂ ਵੀ ਲੈ ਲਈਏ। ਆਹ ਜਿਹੜੀ ਚੀਜ਼ ਹੈ ਇਹ ਬੜੀ ਗਲਤ ਪਿਰਤ ਹੈ ਉਸ ਪਿਰਤ ਨੂੰ ਡੈਡੀਕੇਸ਼ਨ। ਇਹੀ ਗੱਲ ਮੈਂ ਚਾਹੁੰਦਾ ਸੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਨਾ ਪੀਰ ਮੁਹੰਮਦ ਸਾਹਿਬ ਕਿ ਕਿਹੜੇ ਕਿਹੜੇ ਫੈਕਟਰ ਨੇ ਉਹਨਾਂ ਚ ਇੱਕ ਫੈਕਟਰ ਇਹ ਵੀ ਹੈ ਕਿ ਮੌਕਾ ਪ੍ਰਸਤੀ ਹੈ ਵਿਚਾਰ ਉਹਦੇ ਜਾਵਾਂਗੇ ਪਾਵਰ ਚ ਜਿਵੇਂ ਉਹਨੇ ਆਪ ਹੀ ਦੱਸਤਾ ਬਿੱਟੂ ਨੇ ਤਾਂ ਕਿ ਮੋਦੀ ਸਾਹਿਬ ਨੇ ਜਿੱਤਣਾ ਤੇ ਮੈਂ ਤਾਂ ਕੰਮ ਕਰਾਉਣੇ ਨੇ ਲੋਕਾਂ ਦੇ। ਜੇ ਰਿੰਕੂ ਆਉਂਦਾ ਤੇ ਉਹਨੂੰ ਟਿਕਟ ਮਿਲਦੀ ਹੈ ਉਹ ਕਹਿੰਦਾ ਜੀ ਮੇਰੇ ਕੋਲ ਤਾਂ ਮੈਂ ਤਿੰਨ ਇਲੈਕਸ਼ਨ ਲੜ ਚੁੱਕਿਆ, ਤੀਜੀ ਮੈਂ ਕਿਵੇਂ ਲੜੂ, ਪਹਿਲਾਂ MLA ਦੀ ਲੜੀ ਹਾਰਿਆ ਫਿਰ ਮੈਂ ਜਲੰਧਰ ਵਾਲੀ ਲੜੀ ਹੁਣ ਮੈਂ ਕਿੱਥੋਂ ਲੜੂ। ਪੈਸਾ ਚਾਹੀਦਾ, ਪੈਸਾ ਵੀ ਜਿਹੜੀ ਉਹੀ ਸਾਰਾ ਕੁਛ, ਜਦ ਬੰਦਾ ਪੈਸਾ ਚਾਹੁੰਦਾ ਪਾਵਰ ਚੋਂ ਫਿਰ ਇਹਦੇ ਵਿੱਚ ਉਹੀ ਜਿਹੜੀ ਗੱਲ ਆਪਾਂ ਪਹਿਲਾਂ ਕਹੀ ਹੈ ਸਿਧਾਂਤ ਤਾਂ ਮਨਫੀ ਹੋ ਗਿਆ ਨਾ, ਪ੍ਰਿੰਸੀਪਲ ਵਿਚਾਰਧਾਰਾ ਤਾਂ ਖਤਮ ਹੋ ਗਈ। ਮੈਨੂੰ ਇੱਕ ਗੱਲ ਹੋਰ ਨੀ ਸਮਝ ਆ ਰਹੀ, ਰਾਜੀਵ ਕਤਨਾ ਜੀ ਨੂੰ ਪੁੱਛ ਲੈਂਦੇ ਹਾਂ, ਵੈਸੇ ਉਹਨਾਂ ਨੇ ਅਦਰਵਾਈਜ਼ ਵੀ ਬੋਲਣਾ ਸੀ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਨੇ, ਜਿਹੜੇ ਟਕਸਾਲੀ ਇਹਨਾਂ ਦੇ ਬੰਦੇ ਆ ਰਹੇ ਨੇ। ਬਿੱਟੂ ਆ ਗਿਆ, ਬਿੱਟੂ ਕਹਿੰਦਾ ਮੈਂ ਲੁਧਿਆਣੇ ਤੋਂ ਲੂੰ, ਤੇ ਜਿਹੜੇ ਲੁਧਿਆਣੇ ਭਾਰਤੀ ਜਨਤਾ ਪਾਰਟੀ ਦੇ ਬੰਦੇ ਇੰਨਾ ਚਿਰ ਟਕਸਾਲੀ ਬੈਠੇ ਸੀ, ਫਿਰੋਜ਼ਪੁਰ ਤੋਂ ਰਾਣਾ ਸੋਢੀ ਤੇ ਬਾਕੀ ਜਿਹੜੇ ਪੁਰਾਣੇ ਬੈਠੇ ਨੇ ਉਹ ਕਿੱਥੇ ਜਾਣਗੇ। ਤਾਂ ਇਹ ਜਿਹੜਾ ਕੁਛ ਆਪ ਇਹਨਾਂ ਦੇ ਪੁਰਾਣੇ ਬੰਦੇ ਨੇ ਉਹ ਕਿੰਨਾ ਚਿਰ, ਵੈਸੇ ਤਾਂ ਭਾਸ਼ਮੀ ਕੁਮਾਰ ਜੇ ਕਦੇ ਮਾੜਾ ਮੋਟਾ ਦੇਖਿਆ ਜਾਂਦੇ ਸਰੀਰ ਜਾਖੜ ਨਾਲ ਕਿੰਨੀ ਕੁ ਸਪੋਰਟ ਹੈ, ਲੇਕਿਨ ਫਿਰ ਵੀ ਉਹ ਬੰਦੇ ਸੋਚਦੇ ਹੋਣਗੇ ਨਾ ਕੁਰਕਸ਼ੇਤਰਾ ਦੇ ਵਿੱਚ ਨਵੀਨ ਜਿੰਦਲ ਨੂੰ ਟਿਕਟ ਦੇ ਤੀ, ਜਿਵੇਂ ਸਰੀਤਾ ਦੁੱਗਲ ਨੂੰ ਉੱਥੇ ਹਿਸਾਰ ਦੇ ਵਿੱਚ, ਉਹਨਾਂ ਚ ਰਿਜੈਂਟਮੈਂਟ ਹੋਣੀ। ਕਈ ਤਾਂ ਬੈਠ ਕੇ ਘਰ ਵੀ ਬੈਠ ਗਏ, ਜਦੋਂ ਉਹਨਾਂ ਨੂੰ ਗਿਆ ਹਰਸ਼ਵਰਧਨ ਘਰ ਬੈਠ ਗਿਆ, ਫਿਰ ਲੋਕ ਗੌਤਮ ਕਬੀਰ ਬੈਠ ਗਿਆ, ਵੀਕੇ ਸਿੰਘ ਬੈਠ ਗਿਆ, ਤੇ ਇੱਕ ਰਿਜੈਂਟਮੈਂਟ ਵੀ ਚੱਲ ਰਹੀ ਹੈ, ਇਹ ਵੀ ਐਂਗਲ ਹੈ। ਰਾਜੀਵ ਕਤਨਾ ਜੀ ਤੁਹਾਡੀ ਆਵਾਜ਼ ਨਹੀਂ ਆ ਰਹੀ, ਕਤਨਾ ਜੀ ਅਨਮਿਊਟ ਕਰੋ ਤੇ ਫਿਰ ਗੱਲ ਕਰੋ। ਨਹੀਂ ਨਹੀਂ ਆਵਾਜ਼ ਨਹੀਂ ਆਈ ਤੁਹਾਡੀ, ਆਪਣੇ ਕੋਲ ਟਾਈਮ ਬੜਾ ਸੀਮਿਤ ਹੁੰਦਾ ਕਤਨਾ ਜੀ, ਪਹਿਲਾਂ ਤਾਂ ਆਵਾਜ਼ ਨਹੀਂ ਆ ਰਹੀ ਤੁਹਾਡੀ ਆਵਾਜ਼, ਇਹਨੂੰ ਤੁਸੀਂ ਮੇਰਾ ਖਿਆਲ ਨਹੀਂ, ਤੁਸੀਂ ਆਪਣੇ ਆਪ ਨੂੰ ਥੋੜੀ ਆਵਾਜ਼ ਸੈੱਟ ਕਰ ਲਓ, ਮੈਂ ਦੁਬਾਰਾ ਆ ਜਾਂਦਾ ਤੁਹਾਡੇ ਕੋਲ, ਲੇਕਿਨ ਤੁਹਾਡੀ ਹੁਣ ਆਵਾਜ਼ ਨਹੀਂ ਆ ਰਹੀ। ਤਾਂ ਪਿਆਰੇ ਦਰਸ਼ਕੋ ਜਿਹੜੀ ਗੱਲ ਮੈਂ ਕਹਿ ਰਿਹਾ ਸੀ ਨਾ ਕਿ ਭਾਰਤੀ ਜਨਤਾ ਪਾਰਟੀ ਚ ਵੀ ਅੰਦਰੋਂ ਸਾਰਾ ਕੁਛ ਜਿਹੜਾ ਨਹੀਂ, ਜਿਹੜਾ ਪੈਸਾ ਕਮਾਇਆ ਗਿਆ ਜਿਹੜੇ ਮਰਜ਼ੀ ਤਰੀਕੇ ਨਾਲ, ਪਰ ਤਰੀਕਾ ਤਾਂ ਤੁਹਾਡੇ ਸਾਹਮਣੇ ਹੀ ਆ। ਹੁਣ ਤਾਂ ਇਹ ਕਿਹੜਾ ਸਾਹਮਣੇ ਆਉਣਾ ਸੀ, ਤਾਂ ਸੁਪਰੀਮ ਕੋਰਟ ਨੇ ਦੱਸਤਾ ਸਾਨੂੰ, ਇਹ ਵੀ ਇੱਕ ਕਿਸਮ ਦਾ ਇਹੀ ਤਰੀਕਾ ਹੈ ਕਿ ਇੱਧਰ ਆਓ ਤੇ ਪੈਸੇ ਖਰਚ ਲੈਣਾ, ਤੇ ਪੈਸੇ ਦੇ ਕਰਕੇ ਲੋਕਾਂ ਨੂੰ ਬਹੁਤ ਸਾਰੇ ਜਦੋਂ ਖਰੀਦੇ ਜਾਂਦੇ ਨੇ MLA ਖਰੀਦ, ਸਾਡੇ ਤਾਂ ਇਹੀ ਤਾਂ ਕਮਾਲ ਹੈ ਸਾਡੇ ਡੈਮੋਕ੍ਰੇਸੀ ਚ। ਤੇ ਹੁਣੇ ਕਹਿ ਰਹੇ ਸੀ ਪੀਰ ਮੁਹੰਮਦ ਸਾਹਿਬ ਕਿ ਜੀ ਇਹਨਾਂ ਦੀ ਪਛਾਣ ਕਰਨੀ ਚਾਹੀਦੀ ਹੈ, ਅਸਲ ਦੇ ਵਿੱਚ ਪੀਰ ਮੁਹੰਮਦ ਸਾਹਿਬ ਪਛਾਣ ਤਾਂ ਲੋਕਾਂ ਨੂੰ ਕਰਨੀ ਚਾਹੀਦੀ ਹੈ ਜਦੋਂ ਵੋਟ ਪਾਉਣੀ ਹੈ, ਮਤਲਬ ਜੇ ਕੋਈ ਵੀ ਨਹੀਂ ਸਾਰੇ ਇੱਕੋ ਜਿਹੇ ਨੇ ਨੋਟਾਂ ਨੂੰ ਪਾ ਦਿਓ, ਲੇਕਿਨ ਤੁਸੀਂ ਸਹੀ ਬੰਦੇ ਨੂੰ ਚੁਣੋ ਪਿਆਰੇ ਦਰਸ਼ਕੋ, ਨਹੀਂ ਤਾਂ ਫਿਰ ਤੁਹਾਡਾ ਹਾਲ ਦੇਖੋ ਫਿਰ ਕਿਸ ਤਰ੍ਹਾਂ ਦਾ ਹੋ ਜਾਣਾ। ਇਹਨਾਂ ਨੇ ਤਾਂ ਗੱਲਾਂ ਬਾਤਾਂ ਕਰ, ਹੁਣ 6 ਬੰਦੇ ਜਿਹੜੇ ਕਾਂਗਰਸ ਸੀ ਉਹਨਾਂ ਟਿਕਟ ਦੇ ਦਿੱਤੀ ਭਾਰਤੀ ਜਨਤਾ ਪਾਰਟੀ ਨੇ ਹਿਮਾਚਲ ਦੇ ਵਿੱਚ, 6 ਮਹੀਨੇ ਬਾਅਦ ਕਿਵੇਂ ਮੰਗਣਗੇ, ਕਿਹੜੇ ਮੂੰਹ ਨਾਲ ਮੰਗਣਗੇ, ਸਮਝ ਨਹੀਂ ਆਉਂਦੀ ਗੱਲ। ਤੇ ਪਰ ਮੈਂ ਇੱਕ ਵਾਰੀ ਕਿਹਾ ਸੀ ਇਹ ਵੀ ਇੱਕ ਕੁਆਲਿਟੀ ਹੁੰਦੀ ਹੈ, ਪਰਵਾਹ ਨਾ ਕਰੋ, ਇਹ ਢੀਠ ਢੂਠਪਣਾ ਜਾਂ ਪੋਲੀਟੀਕਲ ਬੰਦੇ ਚ ਆਮ ਹੁੰਦਾ। ਮੇਰੀ ਇੱਛਾ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ ਉਹ ਆਪਣੀ ਟਿੱਪਣੀ ਕਰਦੇ, ਜੋ ਉਹਨਾਂ ਨੂੰ ਸਵਾਲ ਦਿੱਤਾ ਸੀ ਉਹ ਤੇ ਉਸ ਬਾਰੇ ਗੱਲ ਕਰਦੇ, ਸ਼ਾਇਦ ਉਹਨਾਂ ਦੀ ਕੋਈ ਟੈਕਨੀਕਲ ਪ੍ਰੋਬਲਮ ਆ, ਅਸੀਂ ਬ੍ਰੇਕ ਦੇ ਵਿੱਚ ਦੇਖ ਲੈਂਦੇ ਹਾਂ, ਨਹੀਂ ਤਾਂ ਫਿਰ ਆਪਣੇ ਹਿੱਸੇ ਦੇ ਵਿੱਚ ਤੁਸੀਂ ਸੇਖੋਂ ਸਾਹਿਬ ਨੂੰ ਸੁਣੋਗੇ ਤੇ ਬਾਕੀ ਪੈਨਲਿਸਟਾਂ ਦਾ ਵੀ ਜੇ ਕੋਈ ਰਿਐਕਸ਼ਨ ਹੋਇਆ ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ। ਲੇਕਿਨ ਉਹ ਗੱਲ ਹੈ ਜੋ ਸੇਖੋਂ ਸਾਹਿਬ ਕਹਿ ਰਹੇ ਨੇ ਬਿਲਕੁਲ ਠੀਕ ਹੈ, ਅਸਲ ਦੇ ਵਿੱਚ ਲੋਕਾਂ ਦੇ ਹੱਥ ਚ ਬੜਾ ਕੁਛ ਹੈ। ਵੈਸੇ ਜਿਹੜੀ ਗੱਲ ਕਹੀ ਜਾ ਰਹੀ ਹੈ ਜਿਵੇਂ ਇਹਨਾਂ ਨੇ ਕਿਹਾ ਲੋਕਤੰਤਰ ਨੂੰ ED ਜਾਂ ਹੋਰ ਸੰਸਥਾਵਾਂ ਨੇ ਚਲਾਉਂਦੀਆਂ, ਜੋ ਸੰਸਥਾਵਾਂ ਪਹਿਲਾਂ ਇੱਕ ਪੈਨਲਿਸਟ ਵੀ ਕਹਿ ਰਿਹਾ ਸੀ ਕਿ ਸੁਪਰੀਮ ਕੋਰਟ ਕੀ ਕਰੇ ਕਿੱਥੇ ਕਿੱਥੇ ਜਾਵੇ, ਕਿਉਂ ਇਉਂ ਲੱਗਦਾ ਜਿਵੇਂ ਸੁਪਰੀਮ ਕੋਰਟ ਹੀ ਚਲਾ ਰਹੀ ਹੈ, ਕਿਉਂਕਿ ਸਾਡਾ ਅੱਜ ਦਾ ਮੁੱਦਾ ਤਾਂ ਬਿਲਕੁਲ ਡਿਫਰੈਂਟ ਸੀ। ਇਸ ਕਰਕੇ ਤੇ ਜ਼ਿਆਦਾ ਟਿੱਪਣੀ ਨਹੀਂ ਕਰਨੀ,
गलत यह करनी है कि जिहड़े लोग इधर उधर जा रहे ने यह किस किस्म की सियासत वल लेके जा रहे ने, यह किस किस्म का लोकतंत्र होगा जिहड़ा सियासी पार्टियां आपदे जिहड़े प्रिंसीपल तो सिद्धांत तो परे जाके सिद्धांत नूं एक पासे रख के सियासत कर रही ने, वह किस किस्म की विचारधारा खत्म, सिद्धांत खत्म, फिर चल की रहा है सिर्फ कुर्सी, पावर किवें लैनी है बस हर तो पावर लैन लई हर हीला वरत्या जाना जिस पैसा सब तो ज्यादा, तो इसे करके और बड़ी हैरानी होंगी है पावर हंगरी लोग साढ़े किन्ने हो गए। मैं पिछे जे एक टिप्पणी दिती सी किसी प्रोग्राम दे विच साढ़े जिहड़े हवाई सेना दे मुखी ने एयरफोर्स दे मुखी भदौरिया साहब वो भारतीय जनता पार्टी ज्वाइन करके पहला चीफ ऑफ आर्मी स्टाफ बीके सिंह 10 साल तुहाडे सामने उदो मंत्री भी रहे ने, तो ये पहला जे जे सिंह उदो पहला देखिया सी आपां, मतलब सारी उम्र तुसी पावर च रहे हो घट्टो घट पोलीटिकल पार्टी नूं कुछ तां सोचना चाहीदा है भी आपां करिए। जजेस हुण बंगाल च भारतीय जनता पार्टी ने एक जज नूं हाईकोर्ट दे साबका जज नूं टिकट दित्ती है, मतलब जुडिशरी भी नहीं असी जिहड़ी है उह सही रहिण देणी, ये किस किस्म दीआं गल्लां ने की चल, यही गल असीं चाहुंदे आ कि प्यारे दर्शकों जो कुछ हो रहा है हुण आम आदमी पार्टी ने उदो बंदा लियांदा, हुण जिवें कतना साहब ने दस्सिया, मैं तुहानूं दस्सां कि जी और शशीर रिपू इधर आ गया, पहला कांग्रेस सी, कांग्रेस तो आम आदमी पार्टी, आम आदमी पार्टी चो उधर, ते हो सकदा है टिकट दी भी मिल जाए इधरों, ते फिर इहो जे बंदे किस तरह जाके तुहाडी टिकट तुहाडी वोट किस तरह लैंदे ने, किवें गए फिर तुसीं, फिर तुहाडी भी जिम्मेवारी है, फिर इहदा मतलब तां प्यारे दर्शकों जिहड़ा वोटर है उहनूं असीं किवें इत्थों बरी कर दईए, वो भी तो जिम्मेवार होना, जे इहो जे बंदे जितते ने तो फिर जिम्मेवारी वोटर दी है, वोटर ही जिताते ने, तो वोटर जिताते किवें ने यह फिर उदो अगला सवाल है। सो ना सिद्धांत ना नैतिकता यह सारा कुछ जे सही तरीके देश में चलाना है तो ये बारे तो बहुत गंभीरता नाल साड़ी सिविल सोसाइटी नूं साड़े लोगों नूं सोचना पएगा, लेकिन असी कोशिश जरूर करते रहेंगे, अज भी की है किवें लग्या ਤੁਸੀਂ ਤੁਹਾਡਾ ਹੰਗਾਰਾ ਹਮੇਸ਼ਾ ਉਹਦੀ ਉਡੀਕ ਰਹਿੰਦੀ ਹੈ, ਸਾਨੂੰ ਅੱਜ ਵੀ ਅਸੀਂ ਜਿਹੜੇ ਹੈ ਉਡੀਕ ਕਰਾਂਗੇ। ਹੁਣ ਸਿਰਫ ਧੰਨਵਾਦ ਕਰਨਾ ਹੈ ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਸਾਹਿਬ ਤੁਹਾਡਾ ਧੰਨਵਾਦ, ਔਰ ਜਸਵਿੰਦਰ ਸਿੰਘ ਸੀਖਾਂ ਵਾਲਾ ਸਾਹਿਬ, ਸਰਦਾਰ ਕਨੈਕ ਸਿੰਘ, ਪੀਰ ਮੁਹੰਮਦ ਜੀ, ਰਵਿੰਦਰ ਰਾਜਪੁਰਾ ਜੀ, ਰਜੀਵ ਕਤਰਾ ਜੀ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਤੇ ਆਪਣੀ ਗੱਲ ਕਹੀ। ਪਿਆਰੇ ਦਰਸ਼ਕੋ ਤੁਹਾਡਾ ਵੀ ਧੰਨਵਾਦ, ਕੱਲ੍ਹ ਸਵੇਰੇ 8:40 ਖਬਰ ਤੇ ਨਜ਼ਰ ਰਜਿੰਦਰ ਵਾਲੇ ਸ਼ੋਅ 'ਚ ਕਰਦੇ ਹਾਂ ਮੁਲਾਕਾਤ। चर्चा चर्चा ब्रेक तो बाद ਤੁਹਾਡਾ ਫਿਰ ਸਵਾਗਤ। ਪਿਆਰੇ ਦਰਸ਼ਕੋ ਦੇਸ਼ ਦੇ ਵਿੱਚ ਜਿਹੜੇ ਅੰਕੜੇ ਨੇ ਉਹ ਇੱਕ ਗੱਲ ਤਾਂ ਸਪਸ਼ਟ ਕਰਨਗੇ ਜਦੋਂ ਵੀ ਅਸੀਂ ਦੇਖਾਂਗੇ ਕਿ ਈਡੀ ਸੀਬੀਆਈ ਦੀ ਰੇਟ ਜਿਹੜੀ ਹੈ ਉਹ ਸਭ ਤੋਂ ਜ਼ਿਆਦਾ ਕਿਤੇ ਪੈਂਦੀ ਹੈ, ਇਹ ਪਤਾ ਲੱਗ ਜੂ ਅੰਕੜੇ 'ਚ ਕਿਹੜਾ ਕੋਈ ਚੋਰੀ ਹੋ ਸਕਦੀ ਹੈ, ਆਰਟੀਏ 'ਚ ਵੀ ਮਿਲਜੂ ਤਾਂ। ਤੇ ਦੂਜੇ ਪਾਸੇ ਇੱਕ ਅੰਕੜਾ ਹੋਰ ਵੀ ਤੁਹਾਡੇ ਸਾਹਮਣੇ ਹੋਊ, ਕਿਹੜਾ ਬੰਦਾ ਜੰਪ ਕਰਕੇ ਕਿਹੜੀ ਪਾਰਟੀ 'ਚ ਗਿਆ ਉਹ ਭਾਰਤੀ ਜਨਤਾ ਪਾਰਟੀ ਹੋਊ, ਜਿਵੇਂ ਵਿਰੋਧੀਆਂ ਦੇ ਈਡੀ ਦੇ ਰੇਟ ਭਾਰਤੀ ਜਨਤਾ ਪਾਰਟੀ 'ਤੇ ਬੰਦੇ ਜਿਹੜੇ ਜਾ ਰਹੇ ਨੇ। ਭਾਰਤੀ ਜਨਤਾ ਪਾਰਟੀ ਵੱਡੀ ਪਾਰਟੀ ਹੈ, ਕਿਉਂ ਖਿੱਚ ਰਹੀ ਹੈ ਲੋਕਾਂ ਨੂੰ ਇਹ ਤਾਂ ਤੁਸੀਂ ਇਹਦਾ ਅੰਦਾਜ਼ਾ ਲਾਓ, ਲੇਕਿਨ ਮੈਂ ਕੁਛ ਸਵਾਲ ਕੀਤੇ ਸੀ ਕਿ ਜਿਹੜੇ ਟਕਸਾਲੀ ਬੈਠੇ ਨੇ ਅਰਜੀਤ ਕਤਰਾ ਵਰਗੇ ਬੈਠੇ ਨੇ ਜਿਹਨਾਂ ਤੋਂ ਸਵਾਲ ਕਰ ਰਹੇ ਹੈ, ਉਹਨਾਂ ਦੇ ਮਨ ਚ ਵੀ ਕੁਛ ਆਉਂਦਾ ਹੈ ਕਿ ਬਾਹਰ ਵਾਲਿਆਂ ਨੂੰ ਤੁਸੀਂ ਟਿਕਟਾਂ ਦੇਈ ਜਾਂਦੇ ਹੋ? ਪਿਤਨਾ ਸਾਹਿਬ ਅਰੇ ਜੀ ਜੀ ਹਾਂਜੀ ਵਾਲੀਆ ਸਾਹਿਬ ਵਾਲੀ ਸਰਾਇ ਭਾਰਤ ਸਾਡਾ ਜਿਹੜਾ ਭਾਰਤ ਆ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਆ, ਔਰ ਉਹਦੇ ਵਿੱਚ ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ ਆ ਵਿਸ਼ਵ ਦੀ ਸਭ ਤੋਂ ਵੱਡੀ ਰਾਜਨੀਤਿਕ ਪਾਰਟੀ ਹੈ, ਔਰ ਰਾਜਨੀਤਿਕ ਪਾਰਟੀ ਹੋਣ ਕਰਕੇ ਲੋਕਤੰਤਰਿਕ ਪਾਰਟੀ ਹੈ। ਦੇਖੋ ਜਿਹੜੇ ਲੋਕ ਇੱਥੇ ਬੈਠੇ ਨੇ ਪ੍ਰਵਕਤਾ, ਆਮ ਆਦਮੀ ਪਾਰਟੀ ਦੇ ਪ੍ਰਵਕਤਾ ਬੈਠੇ ਨੇ, ਪਹਿਲਾਂ ਕਾਂਗਰਸ ਪਾਰਟੀ ਦੇ ਲੋਕ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ, ਇਹਨਾਂ ਨੇ ਉਦੋਂ ਸਵਾਗਤ ਕੀਤਾ ਸਾਡੀ ਪਾਰਟੀ ਦੇ ਵਿੱਚ ਲੋਕ ਆ ਰਹੇ ਨੇ ਕੁਝ ਆ ਰਹੇ ਨੇ। ਉਸ ਤੋਂ ਬਾਅਦ
कुछ बंदे को कांग्रेस च भी एक अद्धा गया होगा, कांग्रेस भी बड़े अपना मना रही थी। गल यह जिहड़े एमपी साहबान जां एमएलए साहबान, पहला तुहानूं अज खुशखबरी दे दईए, रिंकू जी जिहड़े ने, शशी रिंकू जी आम आदमी पार्टी जिहड़े अपने जलंधर तों मैंबर पार्लीमेंट सी, उह भी बीजेपी ज्वाइन कर चुके ने। उस तों बाद अंगराल साहब जिहड़े सीगे उह भी अज एमएलए ने वैस तों जलंधर तों, उह भी बीजेपी ज्वाइन कर चुके ने। अज तुहानूं खुशखबरी दे दईए। इस तरह इस तों पहला जिहड़े लोग होर पार्टियों के अपने आप को कुटन महसूस कर रहे थे और लोगों ने देखा जो जाके लोगों के जाते सी जिस तरह पार्टी की लोगों के प्यार आ, लोगों के सत्कार आ, हर वोटर कह रहे अज बीजेपी के नाल आ, पूरे इत्थे नहीं जिहड़े एनआरआई भरा बैठे से उन्हां दे भी मैसेज आ रहे आ, अज हर बंदा भारतीय जनता पार्टी के नाल आ। और जिस तरह पंजाब दे विच भारतीय जनता पार्टी के पक्ष दे विच लहर बनी हुई है, उहदा एक कारण आ विकास जिहड़ा है। तुसीं देखो हर रेलवे स्टेशन देखो, लुधियाने का रेलवे स्टेशन देखो, बाकी रेलवे स्टेशन देखो, किस तरह रेलवे स्टेशन बन रहे, विकास हो रहा है। भारतमाला एक्सप्रैस जिहड़ी है वह किड्डा वधिया बन रहा है, किन्नियां सड़कां बनियां ने, किन्ना विकास होया, 32 दे करीब योजनावां ने जिहड़ियां लोकां नूं उहदा लाभ मिल रहा है। यह पहली बार होया 2014 तों लैके जिहड़ा आम जिहड़ा एक फायदा सी, एक नीचे पहला की सी रस्ते च रह जांदा सी, हर एक नीचे व्यक्ति तिकर जिहड़ा है वह पहुंच रहा है। जो इस टाइम पंजाब दे विच भारतीय जनता पार्टी खास करके पिंडां दे विच वी शहरां दे विच वी जो लहर बनी हुई है, यह लोगों नूं मजबूर कर दिता है भी भारतीय जनता पार्टी विच जाना। पहला भी लोग आंदे सी जांदे सी, लेकिन जो कांग्रेस पार्टी का दिवाला दिवाला जो पंजाब दे विच निकलिया होया है, इन्हां नूं समझ नहीं आ रही भी एलओपी कहिंदा मैं पंजाब का मुखी हाँ, प्रदेश अध्यक्ष कहिंदा मैं पंजाब का मुखी हाँ, किसान संघ का कोई लीडर वह कहिंदा मैं पंजाब का मुखी। जो कांग्रेस का दिवाला पंजाब दे विच निकलिया होया है, इत्थे नहीं नाल साडे सूबे दे विच नवीन जिंदल जी आ गए, तुसीं दस्सिया होर बहुत सारे लोग, अशोक तंवर जी साडी पार्टी ज्वाइन कर गए, हिमाचल दे विच कल 9 एमएलए ज्वाइन कर गए ने, और पंजाब दे विच अज तो एक एमएलए मौजूदा पार्टी का, एक मौजूदा पार्टी का एमपी ज्वाइन कर गया है, रमणीत बिट्टू ज्वाइन कर गए। कतना जी तुसी बहुत वधिया भी रेलवे स्टेशन बड़े हो गए, तुसी कई गल्लां कीतियां कि देश सब तो बड़ा लोकतंत्र है, वैसे लोकतंत्र संस्थावां ते भी कई किस्म दे सवाल उठदे ने, जिहड़े दुनिया दे विच रेटिंग एजेंसीज ने हंगर इंडेक्स खड़े है, गरीबी साडे च किन्नी है, महंगाई साडे च किन्नी है, किन्ने लोग भुखमरी दी जिहड़ा है और लाइन तो नीचे ने, बड़े सवाल ने। इस दे बावजूद भारतीय जनता पार्टी लोग जा रहे ने, तुसी आप ही कहा थोड़े लिए खुशी की गल है, तुसी कहा भी खुशखबरी देनी है, यही खुशखबरी रविंदर जिहड़ी है राजपुर वालों नूं मैं पुछ के देखा उन्हां लई खुशखबरी है। एक मिनट च जवाब दे दो रविंदर जी, देखो सारिया पार्टियां बीजेपी ते गल करनियां सी, मैनू एक मिनट समा दिओ। कारण यह है मैं तुसी मेरी पूरी गल नहीं सुनी, अज जिहड़ा देखो केंद्र वालों राशन आ रहा है, हर थां थां ते गरीब दे विच पहुंच रहा है, गरीब दे मुंह दे विच पहुंच रहा है। एक्चुअली की है कारण की है, जिहड़ियां पहला पार्टियां राज करदियां सीगियां उह गरीबां नूं नहीं अपने ढिड भरदियां सी, आ पहली बार होया है। तुसी देखो सेहत सेवावां जिन्ने आयुष्मान कार्ड हो रहे, सेहत सेवावां साडियां उज्जवल योजना जिहड़ा गरीबां तक, जिहड़ा पंजाब दे विच पूरे हिंदुस्तान दे विच जिहड़ा बेनिफिट। कतना जी माफ करना, यह प्रोग्राम जिहड़ा हुंदा है ना, यह किसी की पार्टी के प्रचार लई नहीं, किसी का इत्थे चोण मनोरथ पत्र दसण लई नहीं, इत्थे सवाल किया जाता है। सवाल थोड़ा एक होर किया सी, ਤੁਸੀਂ ਆਪਦਾ ਜਵਾਬ ਦੇਣਾ, ਆਪਦੇ ਬਤਾਵ ਸ਼ੁਰੂ ਕਰਤਾ। ਸਵਾਲ ਤਾਂ ਇਹ ਕੀਤਾ ਸੀ ਜਿਹੜੇ ਟਕਸਾਲੀ ਭਾਰਤੀ ਜਨਤਾ ਪਾਰਟੀ ਚੋਂ ਬਾਹਰੋਂ ਲੋਕ ਆ ਰਹੇ ਨੇ, ਜਿਹੜੇ ਤੁਹਾਡੇ ਪੁਰਾਣੇ ਲੋਕ ਨੇ, ਉਹ ਕੀ ਸੋਚਦੇ ਨੇ, ਉਹ ਤੁਸੀਂ ਇੱਕ ਸਾਈਡ ਤੇ ਕਰਤਾ, ਤੁਸੀਂ ਆਪਦੀ ਗੱਲ ਕਹਿਣੀ ਸ਼ੁਰੂ ਕਰਤੀ। ਤਾਂ ਹੁਣ ਨੀ ਪਲੀਜ਼, ਹੁਣ ਤਾਂ ਮੈਂ ਕਿਉਂਕਿ ਟਾਈਮ ਵੱਢਿਆ ਹੋਇਆ, ਉਦੋਂ ਤੁਹਾਡੀ ਆਵਾਜ਼ ਖਰਾਬ ਹੋਈ, ਬਲਕਿ ਸਾਡੇ 30-40 ਸਕਿੰਟ ਖਰਾਬ ਹੋ ਗਏ। ਇਹ ਤਾਂ ਸਾਡੇ ਕੋਲ ਤਾਂ ਟਾਈਮ ਰਿਕ ਦਾ ਫਿਕਸ ਹੁੰਦਾ, ਅਸੀਂ ਨਿਰਪੱਖ ਹਾਂ, ਅਸੀਂ ਕਿਸੇ ਨਾਲ ਜਾਤੀ ਨਹੀਂ ਕਰਦੇ, ਜਿਹੜਾ ਜਿਹੜੇ ਜਿਹੜੇ ਬੰਦੇ ਹੁੰਦੇ ਨੇ ਬਰਾਬਰ ਟਾਂਗ ਦਿੰਦੇ ਹਾਂ, ਜੇ ਤੁਸੀਂ ਮੁੱਦੇ ਤੇ ਨਹੀਂ ਰਹਿੰਦੇ ਟੋਕ ਜ਼ਰੂਰ ਦਿੰਦੇ ਹਾਂ ਅਸੀਂ, ਜਿਵੇਂ ਰਵਿੰਦਰ
ਰਾਜਪੁਰਾ ਜੀ ਚੋਣ ਕਮਿਸ਼ਨ ਦੀ ਗੱਲ ਕਰਨ ਲੱਗ ਗਏ, ਅਸੀਂ ਉਹਨਾਂ ਨੂੰ ਟੋਕਤਾ। ਇਸ ਕਰਕੇ ਨੀ, ਕੋਈ ਨਿੱਜੀ ਸਾਡੀ ਗੱਲ ਨੀ, ਅਸੀਂ ਲੋਕ ਦੇਖ ਰਹੇ ਨੇ। ਲੋਕਾਂ ਨੂੰ ਪੁੱਛ ਲਓ ਕਿ ਸਾਡੀ ਜਿਹੜੀ ਪਹੁੰਚ ਹੈ ਬਿਲਕੁਲ ਨਿਰਪੱਖ ਹੈ, ਤੇ ਇਸੇ ਕਰਕੇ ਅਸੀਂ ਨਿਰਪੱਖ ਟਿੱਪਣੀਕਾਰ ਨੂੰ ਬੁਲਾਉਣੇ ਆ। ਅੱਜ ਵੀ ਆਏ ਨੇ ਸੇਖੋਂ ਸਾਹਿਬ। ਸੇਖੋਂ ਸਾਹਿਬ, ਫਿਰ ਹੁਣ ਤੁਹਾਡੀ ਸਾਰੇ ਓਵਰਆਲ ਟਿੱਪਣੀ ਕੀ ਲੱਗਦਾ ਕੀ ਹੈ, ਲੋਕ ਜਾਣਨਾ ਚਾਹੁੰਦੇ ਨੇ ਇਹ ਸਾਰੇ ਸਿਲਸਿਲੇ ਦੇ ਵਿੱਚ। ਸਰ, ਤੁਹਾਡੇ ਟਾਈਟਲ ਤੋਂ ਬਿਲਕੁਲ ਹੈ ਕਿ ਕਿਉਂ ਇੱਧਰ ਉੱਧਰ ਜਾ ਰਹੇ ਆ, ਛੱਡ ਰਹੇ ਆ। ਦੋ ਤਿੰਨ ਚੀਜ਼ਾਂ ਮੈਂ ਇਹਦੇ ਲਈ ਕਹਿਣਾ ਚਾਹੁੰਦਾ ਜਿਹੜੇ ਬਹੁਤ ਜ਼ਰੂਰੀ ਆ। ਇੱਕ ਤਾਂ ਹੈਗਾ ਕਿ ਪਾਰਟੀ ਢਾਂਚਾ ਆਲਮੋਸਟ ਨੋਨ ਐਗਜ਼ਿਸਟੈਂਟ ਹੋ ਗਿਆ। ਸਾਡਾ ਜਿਹੜਾ ਪਾਰਲੀਮੈਂਟਰੀ ਨਿਜ਼ਾਮ ਹੈ, ਪਾਰਲੀਮੈਂਟ ਨਿਜ਼ਾਮ ਦੇ ਵਿੱਚ ਜਦੋਂ ਕੰਸਟੀਟਿਊਂਟ ਅਸੈਂਬਲੀ, ਤੁਸੀਂ ਵੀ ਸਾਰਾ ਦੇਖਿਆ ਪੜਿਆ ਹੈ, ਇੱਥੇ ਬਹਿਸ ਹੋਈ ਸੀ ਵੀ ਕਿਹੜਾ ਨਿਜ਼ਾਮ ਵਧੀਆ ਚਾਹੀਦਾ। ਉਦੋਂ ਪਾਰਲੀਮੈਂਟਰੀ ਸਿਸਟਮ ਇਸ ਕਰਕੇ ਚੁਣਿਆ ਸੀਗਾ ਕਿ ਪਾਰਟੀ ਇੱਕ ਅਸੀਂ ਤਿਆਰ ਕਰਾਂਗੇ ਜਿਹੜੀ ਲੋਕਾਂ ਤੇ ਸਰਕਾਰ ਦੇ ਵਿੱਚ ਕੰਮ ਕਰੂਗੀ, ਜਿਹੜੀ ਲੋਕਾਂ ਨੂੰ ਐਜੂਕੇਟ ਕਰੂਗੀ, ਤੇ ਲੋਕਾਂ ਦਾ ਜਿਹੜਾ ਸੁਨੇਹਾ ਹੈ ਉਹ ਸਰਕਾਰ ਤੱਕ ਲੈ ਕੇ ਜਾਊਗੀ। ਵੱਡਾ ਕਾਰਨ ਇਹ ਆ ਕਿ ਪਾਰਟੀ ਦਾ ਇੱਕ ਤਾਂ ਢਾਂਚਾ ਕੋਈ ਨਹੀਂ ਹੈ, ਜੇ ਤਾਕਤ ਦੇ ਵਿੱਚ ਆਏ ਤਾਂ ਪਾਰਟੀ ਬਹੁਤ ਵੱਡੀ ਹੋ ਜਾਂਦੀ ਹੈ, ਤਾਕਤ ਤੋਂ ਬਾਹਰ ਹੁੰਦੇ ਲੋਕੀ ਛੱਡ ਜਾਂਦੇ। ਦੂਸਰਾ, ਪ੍ਰਿੰਸੀਪਲ ਜਿਹੜੇ ਸੀ, ਹਰ ਪਾਰਟੀ ਦੀ ਕੋਈ ਨਾ ਕੋਈ ਵਿਚਾਰਧਾਰਾ ਹੁੰਦੀ ਆ। ਅਨਫਾਰਚੂਨੇਟ ਪਾਰਟ ਇਹ ਹੈਗਾ ਕਿ ਵਿਚਾਰਧਾਰਾ ਤਕਰੀਬਨ ਸਾਰੀਆਂ ਪਾਰਟੀਆਂ ਜਿਹੜੀਆਂ ਉਹ ਛੱਡ ਚੁੱਕੀਆਂ ਵਾ, ਔਰ ਜਿਸ ਕੀ ਲਾਠੀ ਹੁੰਦੀ ਆ ਉਸ ਕੀ ਜਿਹੜੀ ਆ ਉਹ ਮੁੜਕੇ ਦੀ ਬਹਿਸ ਹੋ ਜਾਂਦੀ ਆ। ਜਿਹੜੇ ਬੰਦਿਆਂ ਨੂੰ ਇਹ ਪਾਰਟੀ ਇੰਡਕਟ ਕਰਦੇ ਆ, ਇੰਡਕਟ ਦਾ ਪ੍ਰੋਸੈਸ ਕੀ ਆ, ਸੁਸ਼ੀਲ ਰਿੰਕੂ ਜੀ ਦੀ ਆਪਾਂ ਗੱਲ ਕੀਤੀ ਆ, ਉਹ ਕੱਲ ਕਿਤੇ ਸੀ, ਫਿਰ ਕਿਤੇ ਆਏ, ਹੁਣ ਕਿਤੇ, ਕਿਹੜੀ ਵਿਚਾਰਧਾਰਾ ਲੈ ਕੇ ਆਏ। ਮੈਂ ਥੋੜੀ ਜਿਹੀ ਇੱਕ ਟਿੱਪਣੀ ਕਰਨਾ ਚਾਹੁੰਦਾ, ਜਿਹੜਾ ਖਾਸ ਕਰਕੇ ਕਾਂਗਰਸ ਦੇ ਕੈਂਡੀਡੇਟ ਕੱਲ ਪਰਸੋਂ ਜਿਹੜੇ ਉੱਥੇ ਹੋਏ ਆ, ਰਵਨੀਤ ਬਿੱਟੂ ਜੀ, ਤਿੰਨ ਵਾਰੀ ਉਹ MP ਰਹੇ ਆ, ਕੀ ਉਹ ਆਪਣੀ ਇੰਡੀਪੈਂਡੈਂਟ ਆਈਡੈਂਟੀ ਨਹੀਂ ਬਣਾ ਸਕੇ? ਉਹਨਾਂ ਨੂੰ ਅਜੇ ਵੀ ਲੋਕੀ ਜਿਹੜੇ ਆ ਬੇਅੰਤ ਸਿੰਘ ਦੇ ਪੋਤਰੇ ਦੇ ਤੌਰ ਤੇ ਜਾਣਦੇ ਹੈਗੇ ਆ। ਮੈਨੂੰ ਲੱਗਦਾ ਵੀ ਇਹ ਸਵਾਲ ਮੈਂ ਵੱਡਾ ਕਰ ਰਿਹਾ ਕਿ ਜਿਹੜੇ ਲੀਡਰ ਨੂੰ ਅਸੀਂ ਵੱਡਾ ਗਿਣ ਲੈਂਦੇ ਹਾਂ, ਜਿਹੜੇ MP ਬਣ ਜਾਂਦੇ ਆ, ਉਹਨਾਂ ਦਾ ਕੋਈ ਫਰਜ਼ ਨਹੀਂ ਹੁੰਦਾ ਕਿ ਉਹ ਆਪਣੀ ਆਈਡੈਂਟੀ ਆਪ ਬਣਾਉਣ। ਉਹ ਤਾਂ ਬਣੂਗੀ ਜੇ ਪਾਰਟੀ ਦੇ ਪ੍ਰਿੰਸੀਪਲਸ ਨੂੰ ਅਡਹੀਅਰ ਕਰਨ। ਮੈਂ ਗੱਲ ਇਸ ਕਰਕੇ ਕਹਿਣਾ ਚਾਹੁੰਦਾ, ਆਪਾਂ ਸਾਰਿਆਂ ਨੇ ਪੜ੍ਹੀ ਆ ਕਿ ਜੇ ਉਹਨਾਂ ਨੇ ਉਹ ਕਿਤਾਬ ਪੜ੍ਹੀ ਹੁੰਦੀ ਜਿਹੜੀ ਜੋਸੀ ਪੈਟੀਗਰੂ ਨੇ ਲਿਖੀ ਸੀਗੀ, ਨੋਬਲ ਰੋਬਰ ਮੈਨ, ਜਿਹਨਾਂ ਦੇ ਵਿੱਚ ਇਹਦੇ ਗ੍ਰੈਂਡ ਫਾਦਰ ਤੇ ਰਾੜੇ ਵਾਲੇ ਦਾ ਜਿਹੜਾ ਸਾਰਾ ਸਟਰਗਲ ਸੀਗੀ, ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਉਹ ਫਾਈਟ ਕੀਤਾ ਸੀਗਾ। ਕਹਿਣ ਤੋਂ ਭਾਵ ਹੈਗਾ ਕਿ ਜਦੋਂ ਪਾਰਟੀਆਂ ਅਸੂਲ ਛੱਡ ਦਿੰਦੀਆਂ, ਜਿਹੜੇ ਲੀਡਰ ਤੁਸੀਂ ਇੰਡਕਟ ਕਰਦੇ ਉਹਦੀ ਬੈਕਗ੍ਰਾਉਂਡ ਚੈੱਕ ਨਹੀਂ ਹੁੰਦੀ ਜਾਂ ਉਹਨਾਂ ਦੀ ਸੋਸ਼ਲਾਈਜੇਸ਼ਨ ਨਹੀਂ ਹੁੰਦੀ। ਮੈਨੂੰ ਨਹੀਂ ਪਤਾ ਕਿ ਇਸ ਸਮੇਂ ਦੇ ਵਿੱਚ ਲੈਫਟ ਪਾਰਟੀਆਂ ਖਾਸ ਕਰਕੇ ਆਮ ਹੁੰਦਾ ਸੀਗਾ ਕਿ ਪਾਰਟੀਆਂ ਦੇ ਟ੍ਰੇਨਿੰਗ ਕੈਂਪ ਲੱਗਦੇ ਹੁੰਦੇ ਸੀਗੇ, ਉਹਨਾਂ ਨੂੰ ਉੱਥੇ ਸਿਖਾਇਆ ਜਾਂਦਾ ਸੀ ਉਹਨਾਂ ਦੀ ਵਿਚਾਰਧਾਰਾ ਜਿਹੜੀ ਉਹਦੇ ਵਿੱਚ ਇੰਡਕਟ ਕੀਤੀ ਜਾਂਦੀ। BJP ਤੇ ਚੱਲਦਾ ਹੈ, ਜਿਹੜੀ ਤੁਸੀਂ ਸਵਾਲ ਕੀਤੀ ਆ ਕਿ ਜਿਨ੍ਹਾਂ ਨੂੰ ਪਾਰਟੀ ਦੇ ਅਸੂਲ ਸਿਖਾਏ ਜਾਂਦੇ ਆ, ਜਦੋਂ ਬਾਹਰੋਂ ਲੋਕ ਆ ਜਾਂਦੇ ਆ ਉਹ ਵਿਚਾਰੇ ਫਿਰ ਪਿੱਛੇ ਹੋ ਜਾਂਦੇ ਆ, ਦੂਸਰੇ ਜਿਹੜੇ ਉਹ ਅੱਗੇ ਆਈ ਜਾਂਦੇ ਆ। ਇਹ ਬੇਸਿਕਲੀ ਜਿਹੜੀ ਅਨਪ੍ਰਿੰਸੀਪਲਡ ਪੋਲਿਟਿਕਸ ਹੈਗੀ ਆ, ਜਾਂ ਜਿਹਦੇ ਵਿੱਚ ਸਿਰਫ ਤਾਕਤ ਦੇ ਵਿੱਚ ਆਉਣਾ ਹੀ ਇੱਕ ਮੁੱਖ ਮੁੱਦਾ ਰਹਿ ਜਾਂਦਾ ਹੈ, ਜਾਂ ਜਿਹਦੇ ਵਿੱਚ, ਕਿਉਂਕਿ ਰਾਜਨੀਤੀ ਸਾਡੇ ਦੇਸ਼ ਦੀ ਬਹੁਤ ਵੱਡਾ ਧੰਦਾ ਬਣ ਗਿਆ। ਮੈਨੂੰ ਨਹੀਂ ਲੱਗਦਾ ਕਿ ਜਿਹੜਾ ਵੀ ਵਿਅਕਤੀ ਪਾਵਰ ਦੇ ਵਿੱਚ ਰਿਹਾ, ਕੁਝ ਹੋ ਸਕਦੇ ਆ ਐਕਸੈਪਸ਼ਨਸ ਹੁੰਦੀਆਂ, ਮੈਂ ਨਹੀਂ ਕਹਿੰਦਾ ਸਾਰੇ ਹੁੰਦੇ ਆ, ਕੋਈ ਬੰਦਾ ਜਿਹੜਾ ਵਾ ਇਹਦੇ ਵਿੱਚੋਂ ਸਾਫ ਪਾਕ ਬਾਹਰ ਨਿਕਲੂਗਾ। ਜੇ ਉਹ ਸਾਫ ਪਾਕ ਬਾਹਰ ਨਿਕਲਦਾ, ਉਹ ਆਪਣੇ ਆਪ ਤੇ ਕੌਨਫੀਡੈਂਸ ਨਹੀਂ ਹੁੰਦਾ। ਅਸੀਂ ਤਾਕਤ ਨੂੰ ਤਾਕਤ ਦੇ ਵਿੱਚ ਆਉਣ ਤੋਂ ਮੜੀਆਂ ਤੱਕ ਜਾਂ ਕਬਰਾਂ ਤੱਕ ਜਾਣ ਤੱਕ ਅਸੀਂ ਉਹਦੇ ਨਾਲ ਚਿੰਬੜੇ ਰਹਿਣਾ ਚਾਹੁੰਦੇ ਹਾਂ। ਜਦੋਂ ਇਹ ਗੱਲ ਬਣ ਜਾਂਦੀ ਆ ਤੇ ਫਿਰ ਸਾਰੇ ਅਸੂਲ ਜਿਹੜੇ ਲਾਂਭੇ ਹੋ ਜਾਂਦੇ ਆ, ਵਿਚਾਰਧਾਰਾ ਪਿੱਛੇ ਹੋ ਜਾਂਦੀ ਆ, ਫਿਰ ਤੁਸੀਂ ਸਿਰਫ ਇਹ ਦੇਖਦੇ ਹੋ। ਪਰ ਇਹਦਾ ਵੀ ਇੱਕ ਅੰਤ ਹੈ, ਇਹ ਵੀ ਅਲਟੀਮੇਟ ਨਹੀਂ ਚੱਲਣੀ, ਇਹ ਵੀ ਇੱਕ ਪੀਰੀਅਡ ਤੱਕ ਚੱਲੂਗੀ। ਇਸ ਵੇਲੇ ਜਿਹੜਾ ਸਾਰੀ ਗੇਮ ਹੈਗੀ ਆ, ਮੈਂ ਰਾਜਨੀਤਿਕ ਪਾਰਟੀਆਂ ਨੂੰ ਇੱਕ ਪਾਸੇ ਰੱਖਦਾ, ਲੋਕਾਂ ਦੇ ਵਿਚਕਾਰ ਹੈ, ਇੱਕ ਪਾਸੇ ਲੋਕਤੰਤਰ ਨੂੰ ਬਚਾਉਣਾ ਜਾਂ ਰੱਖਣਾ, ਦੂਸਰੇ ਪਾਸੇ ਲੋਕ ਹੈਗੇ ਆ, ਪੋਲੀਟੀਕਲ ਪਾਰਟੀਆਂ, ਉਹਨਾਂ ਦੇ ਲੀਡਰ ਜਾਂ ਜਿਹੜੇ ਉਹਨਾਂ ਕੋਲ ਆਉਂਦੇ ਆ, ਉਹਨਾਂ ਨੇ ਤੇ ਕਿਰਦਾਰ ਕਰਨਾ ਹੀ ਕਰਨਾ। ਵੱਡੀ ਜ਼ਿੰਮੇਵਾਰੀ ਇਸ ਵੇਲੇ, ਜੇ ਉਹ ਇਹ ਇਸ ਕਿਸਮ ਦਾ ਪ੍ਰੋਸੈਸ ਨਹੀਂ ਹੋਣਾ ਦੇਣਾ ਚਾਹੁੰਦੇ, ਜੇ ਉਹ ਦੇਸ਼ ਦੀ ਇੱਜ਼ਤ ਨੂੰ ਬਚਾਉਣਾ ਚਾਹੁੰਦੇ ਆ, ਜੇ ਲੋਕਤੰਤਰ ਦਾ ਹਿਊਮਨ ਡਿਵੈਲਪਮੈਂਟ ਇੰਡੈਕਸ ਦੇ ਵਿੱਚ ਲੋਕਤੰਤਰ 'ਚ ਬਹੁਤ ਥੱਲੇ ਗਏ ਆ, ਕੰਸਟਰੇਸ਼ਨ ਆਫ ਵੈਲਥ ਬਹੁਤ ਥੱਲੇ ਗਏ ਆ, ਜਦੋਂ ਡਿਸਪੈਰਿਟੀ ਸਾਡੀ ਜਿਹੜੀ ਆ ਚੀਨ ਤੋਂ ਨੈਕਸਟ ਡਿਸਪੈਰਿਟੀ ਆਉਣ ਰਹੀ ਆ, ਸਾਡੀ ਪਰ ਕੈਪਟਾ ਇਨਕਮ ਬਹੁਤ ਥੋੜੀ ਆ, ਗਰੀਬੀ ਬਹੁਤ ਜ਼ਿਆਦਾ। ਇਹ ਸਵਾਲ ਹੈ, ਪਤਾ ਨਹੀਂ ਇਹ ਸਵਾਲਾਂ ਨੂੰ ਕਿਉਂ ਨਹੀਂ ਆਉਂਦੇ। ਜਦੋਂ ਇਹ ਸਵਾਲ ਜਿਹੜੇ ਉਠਾਉਂਦੇ ਆ ਵਾਇਰ ਵਾਲੇ ਜਾਂ ਹੋਰ ਮੀਡੀਆ, ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ। ਇਸ ਵੇਲੇ ਬਹੁਤ ਵੱਡਾ ਚੈਲੰਜ ਹੈਗਾ, ਖਾਸ ਕਰਕੇ ਡਰ ਸਾਨੂੰ ਹੋਰ ਕਿਤੇ ਤੋਂ ਨਹੀਂ ਆ, ਇਹ ਸਾਡੇ ਜਿਹੜੇ ਲੀਡਰ ਹੈਗੇ ਆ ਜਿਹੜੇ ਦਲ ਬਦਲਦੇ ਆ ਜਾਂ ਲੋਕਾਂ ਦੇ ਫਤਵੇ ਨੂੰ ਲੈ ਕੇ ਦੂਸਰੇ ਪਾਸੇ ਵੱਲ ਜਾਂਦੇ ਆ, ਲੋਕ ਹੀ ਹੈ ਜਿਹੜੇ ਇਹਨਾਂ ਨੂੰ ਸਭ ਕੁਛ ਸਿਖਾਉਂਦੇ। ਔਰ ਮੈਂ ਬਹੁਤ ਕੌਨਫੀਡੈਂਟ ਹਾਂ, ਮੈਨੂੰ ਬਹੁਤ ਆਪਣੇ ਲੋਕਾਂ ਦੀ ਆਸ ਹੈਗੀ ਆ ਕਿ ਸਾਡੇ ਲੋਕ ਜਿਹੜੇ ਆ ਉਹਨਾਂ 'ਚ ਪੋਲੀਟੀਕਲ ਅਟੋਨਮੀ ਹੈਗੀ ਆ, ਉਹਨਾਂ 'ਚ ਪੋਲੀਟੀਕਲ ਮੈਚਿਓਰਿਟੀ ਹੈਗੀ ਆ। ਆਮ ਆਦਮੀ ਪਾਰਟੀ ਦੀ ਮੈਂ ਬਹੁਤੀ ਗੱਲ ਨਹੀਂ ਕਰਨਾ ਚਾਹੁੰਦਾ, 2014 ਦੇ ਵਿੱਚ ਐਕਸਪੈਰੀਮੈਂਟ ਕੀਤਾ ਸੀਗਾ, ਬਿਨਾਂ ਕਿਸੇ ਕਾਰਨ ਤੋਂ 25% ਵੋਟਾਂ ਮਿਲੀਆਂ ਸੀਗੀਆਂ। ਤੁਹਾਨੂੰ ਸ਼ਾਇਦ ਯਾਦ ਹੋਏ, ਮੁੱਖ ਮੰਤਰੀ ਸਾਹਿਬ ਨੂੰ ਪੁੱਛ ਲਿਓ, ਇਹ ਵੀ ਉਹਦੇ ਮੈਂਬਰ ਨਹੀਂ, ਬੁਲਾ ਕੇ ਉੱਥੇ ਉਹਨਾਂ ਨੂੰ ਉੱਥੇ ਲੈ ਕੇ ਗਏ ਸੀ ਵੀ ਆਓ ਮਿਲ ਲਓ, ਟਿਕਟਾਂ ਵੰਡੀਆਂ ਸੀ।
जलंधर दे विच लड़की सी कैंडीडेट तीन बारी बदले सी 2,56,000 वोट वो लड़की की आमदन मेरे ख्याल 5,000 तो वध रही सी पर होया कि राजनीति मुड़ के बहुत ज्यादा पैसे दे विच जिहड़ी डुब गई और असूल सारे पिछले पासे बैठ गए जिन्हां ने आम आदमी पार्टी बनाई सी बनाउण दा कारण वालिया साहब सी आल्टरनेटिव राजनीति आल्टरनेटिव ताकत नहीं चाहिए असी नवी राजनीति लैके आवांगे और तुहानूं सब नूं पता है कि उहनां दे नाल फिर की होया अल्टीमेटली टेक उत्थे भी पावर दे विच आ गई जे ये कोई किसी ना कर तो कोई भी करूगा अज बीजेपी कर दी है जो बीजेपी का किला टहन लगा वह भी इदा ही खिलरूगा जिदा होर पार्टियां का जो किला है वा वह टह टेरी होंगे पर अल्टीमेटली देश का नुकसान है लोगों की आस्था डिगदी आ जो लोगों की आस्था डिगदी आ लोकतंत्र कमजोर हो जाता पर एक गल मैं कहनी चाहना इस देश के लोगों लोकतंत्र डंडे के नाल ईडी के नाल सीबीआई के नाल फोर्सिस के नाल नहीं चला सकते ये लोगों की विल के उत्ते बेस्ड होना चाहिए टी एच ग्रीन ने कहा विल नॉट फोर्स इज द बेसिस ऑफ स्टेट मैनू लगता कि यह वर्तारे को बदलने वास्ते जिहड़े देश के नागरिक हैगे आ तुहाडे वर्गे जिहड़े पढ़े लिखे सज्जन हैगे आ जां इदां दे प्रोग्राम आ उह होने चाहिए आ पोलीटिकल पार्टियां का भी फर्ज बनता है अज हाशिए ते कोई फर्क नहीं पैंदा किसी समय च अकाली दल जिहड़ा सीगा 8-8 सीटां वी जितदा रहा मैं तां परसनली यह गल कहूंगा मैं अगे भी चैनल ते गया प्रिंसीपल ते खड़े हो जाओ हारना जिहड़ा इज्जत दे नाल हारना एक होर अनप्रिंसीपल तरीके दे नालों जित्तण नालों बहुत चंगा हैगा रीजनल पार्टियां दा इस देश दे विच तकड़े होना बहुत जरूरी आ जे रीजनल पार्टियां तकड़ियां नहीं होणगियां ते जिस किस्म दी विचारधारा दा धावा बोलिया जा रहा वा उहदे नाल लोकां नूं देश नूं लोकतंत्र नूं जिहड़ा बहुत वड्डा चैलेंज होऊगा तो इस करके आउंदे